अकाल चैनल नू सब्सक्राइब करो, नवी वीडियोस दी नोटिफिकेशन दे लई बेल आइकन नू क्लिक करना ना भूलना। दुनिया के वक्-वक् कोने च बैठे अकाल चैनल देख रहे सारे दर्शकों का स्वागत है। दोस्तों, मैं तुहाडा अपना हनवंत सिंह लैके हाजिर हाँ जी तुहाडा मनपसंद प्रोग्राम इतिहासक पन्नियां दे रूबरू। बड़े लंबे समय तो असी इहो जिहे इतिहासक तत्थ तुहाडे रूबरू कर रहे हैं जिन्हां नू सुन के जिन्हां नू वेख के बड़ी हैरानगी हुंदी है कि साडा सुनहरी इतिहास किवें साडियां लाइब्रेरियां तक साडियां किताबां तक सिमट के रह चुका है। परंतु वधाई दे पात्र ने उह शख्सियतां जिन्हां ने केवल किताबां पढ़ियां नहीं सगों पढ़ के प्रचार करना भी शुरू कर दिता। दोस्तों, अज इतिहासक पन्नियां दे रूबरू विच असी गल करांगे उस इतिहासक स्रोत दी जिन्हां नू केवल तो केवल साडे कथावाचक जिन्हां नू केवल तो केवल साडे विद्वान ही पढ़ते हैं। परंतु जो असी अजोके समय दे विच अजोकी पनीरी नाल गल करते हाँ तो बहुतात गिनती च साडी पनीरी उस इतिहासक स्रोत तो उस इतिहासक दस्तावेज तो ना वाकफ है। अज का साडा इतिहासक स्रोत है प्राचीन पंथ प्रकाश, रतन सिंह भंगू द्वारा रचित किया गया प्राचीन पंथ प्रकाश। की है प्राचीन पंथ प्रकाश, किवें लिखा गया अते सरदार रतन सिंह भंगू जी के बारे अज इस पूरे विषय को खोलने लिए मेरे नाल मौजूद ने पंथ की बड़ी प्यारी शख्सियत सिंह साहब ज्ञानी अजमेर सिंह जी, जो कि विशेष तौर पर अज बाबा अजीत सिंह बाबा जुझार सिंह जी के पावन पवित्र स्थान श्री चमकौर साहब की धरती से सेवा निभा रहे हैं। अज असी मौजूदा बीबी शरण कौर खालसा कॉलेज के तो मेरे नाल मौजूद ने सिंह साहब ज्ञानी अजमेर सिंह जी। आओ असी अपने इतिहासक दस्तावेज की शुरुआत करते हैं, जानने की कोशिश करते हैं की है आखिर प्राचीन पंथ प्रकाश अते सरदार ज्ञानी रतन सिंह भंगू जी बारे उन्होंने मुंडले जीवन बारे। सिंह साहब तुहाडा स्वागत जी, फतेह साज पाने हैं। वाहेगुरू जी का खालसा वाहेगुरू जी की फतेह। सिंह साहब, जेकर गल की जाए प्राचीन पंथ प्रकाश बारे, तुसी बड़े लंबे समय तो इतिहासक स्रोतों के नाल जूझ रहे हो या तुहाडा नाता जुड़िया पिया क्योंकि तुसी बतौर कथावाचक भी हो प्रचारक भी हो तो तुसी खोजी भी हो। प्राचीन पंथ प्रकाश सरदार रतन सिंह भंगू की रचित सानू इतिहासक दस्तावेजों तो पता लगता है। मैं चाहवागा तुसी प्राचीन पंथ प्रकाश तो पहला जेड़े इन्हां दे लेखक ने सरदार रतन सिंह भंगू जी बारे इन्हां बारे भी थोड़ा जिहा साडियां संगतां नू साडी जोकी प्रेरी नू दसो तां जो सानू पता लग सके कि इन्ना इतिहासक दस्तावेज इन्ना इतिहासक स्रोत साडी झोली किवें पिया ते अज पूरा सिख जगत जिहड़े साडे सिख विद्वान ने किवें इहनू पढ़ के साडे सिख इतिहास की स्टडी नू होर डीपली करदे। सब तो पहला समुची आप जी की टीम का अकाल चैनल का और आप जैसी शख्सियतों का तह दिलों धन्यवाद शुकराना करते हाँ जिन्हां ने इदां दे जिहड़े विषय ने गंभीर विषय ने जिन्हां नूं संगत दे अंदर लिजाउण दी बहुत ज़्यादा लोड़ भी सी इदां दे विषयां नूं तुसीं छोहिया है। सब तो पहलां तां मैं गल करांगा एक कोटेशन याद आई, इफ द लॉयन हैज़ नो हिस्टोरियन द हिस्ट्री ऑफ द हंट विल ग्लोरीफाई द हंटर। बिल्कुल, तो यह तो गल है ही जेकर शेर का अपना कोई इतिहास नहीं, शेर ने अपना इतिहास लिखा तो इतिहास ही जेकर शिकारी ने लिखा तो फिर अपनी मर्जी के नाल लिखेगा। बिल्कुल, कि उसने शिकार इदा किया इदा किया, परंतु हकीकत ता सी ना जे शेर आप वो लिखता उस गल नूं भी हाँ जदों शिकारी आया किवें उन्हें मैनूं धोखे दे नाल मारिया जां किवें किवें उन्हें ओट लई, जे शेर ने आप अपना इतिहास खुद लिखा हुंदा। सो सतगुरु महाराज जी दी एक जिहड़ी पावन पवित्र पंक्ति आप अक्सर पढ़ने हाँ, बाबाणियां कहानियां पुत सपुत करें, पुत करें। बिल्कुल, तो वह इतिहासक दस्तावेज सतगुरु जी दे पावन पवित्र वचन इतिहासक दस्तावेज साढ़े कोल होण उन्हां विचों दर्शन करके आप अपने जीवन की रहनमाई करते हाँ जी। ये भी एक अलीगढ़ के मुस्लिम प्रोफेसर ने भी गल कही सी कि सिखा ने इतिहास अपना सिरजिया तो है परंतु सिखा ने अपना इतिहास लिखा नहीं हथी, जिहड़ा लिखा भी गया वह भी गैर कलमां द्वारा लिखा, वह भी गैर कलमां दे द्वारा लिखा गया। तो गैर कलमां दे द्वारा जो लिखा जाएगा वो अंदर आप वधा घटा के उन्होंने जो आप उन्होंने चित के अंदर आएगा। सब तो पहली गल हुण जिस शख्सियत के बारे अज आप इस स्थान पर बैठ के गल कर रहे हैं जज, सब तो पहला तो मैं उस शख्सियत को भी कोटान कोट प्रणाम करदा। बिल्कुल, क्योंकि उन्होंने वेलिया के अंदर उन्होंने लिखा जिन्होंने वेलिया के अंदर पंथ के उपर बड़िया चुनौतियां भरया सारा समा सी जी। तो
ਜਦੋਂ ਉਹਨਾਂ ਨੇ ਇਸ ਥੋੜ੍ਹੀ ਜਿਹੀ ਆਪਾਂ ਇਹਦੇ ਹਿਸਟਰੀ ਦੇ ਬੈਕਗਰਾਊਂਡ 'ਤੇ ਜਦੋਂ ਜਾਵਾਂਗੇ, ਪ੍ਰਾਚੀਨ ਪੰਥ ਪ੍ਰਕਾਸ਼ ਜਾਂ ਸ਼੍ਰੀ ਗੁਰਪੰਥ ਪ੍ਰਕਾਸ਼ ਲਿਖਿਆ ਕਿਵੇਂ ਗਿਆ, ਇਹਦੀ ਹੋਂਦ ਉਤਪਤੀ ਕਿਵੇਂ ਹੋਈ, ਇਹ ਵੀ ਇੱਕ ਬੜੀ ਇਤਿਹਾਸਕ ਘਟਨਾ ਅਤੇ ਬੜੀ ਦਿਲਚਸਪ ਗੱਲ ਸਾਹਮਣੇ ਆਉਂਦੀ ਹੈ। ਹਾਲਾਂਕਿ ਸਰਦਾਰ ਰਤਨ ਸਿੰਘ ਜੀ ਭੰਗੂ, ਉਹ ਸ਼ਹੀਦਾਂ ਦੇ ਪਰਿਵਾਰ ਦੇ ਵਿੱਚੋਂ ਨੇ, ਅਕਸਰ ਕਿਹਾ ਜਾਂਦਾ ਹੈ ਕਿ ਮਨੁੱਖ ਨੂੰ ਸਿੱਖਿਆ ਦਾਦਕੇ ਜਾਂ ਨਾਨਕੇ ਪਰਿਵਾਰ ਤੋਂ ਮਿਲਦੀ ਹੈ। ਦਾਦਕੇ ਦੇ ਪਰਿਵਾਰ ਦੇ ਉੱਪਰ ਜਾਂ ਨਾਨਕੇ ਪਰਿਵਾਰ ਦੇ ਉੱਪਰ ਕਿਤੇ ਨਾ ਕਿਤੇ ਪ੍ਰਭਾਵ ਪੈਂਦਾ ਹੈ, ਪ੍ਰਭਾਵ ਪੈਂਦਾ ਹੈ ਬੱਚੇ ਦੇ ਜੀਵਨ ਦੇ ਅੰਦਰ। ਅਤੇ ਜੇ ਸਰਦਾਰ ਰਤਨ ਸਿੰਘ ਜੀ ਭੰਗੂ ਸਾਹਿਬ ਉਹਨਾਂ ਦੇ ਦਾਦਕੇ ਪਰਿਵਾਰ ਦੀ ਗੱਲ ਕਰੀਏ, ਦਾਦਕਾ ਪਰਿਵਾਰ ਤਾਂ ਉਹ ਹੈ ਸਰਦਾਰ ਮਹਿਤਾਬ ਸਿੰਘ ਜੀ, ਅਮਿਤਾਬ ਸਿੰਘ ਜੀ ਭੰਗੂ, ਮੀਰਾ ਕੋਟੀਏ ਪਰਿਵਾਰ, ਜਿਨ੍ਹਾਂ ਨੇ ਸਰਦਾਰ ਸੁੱਖਾ ਸਿੰਘ ਜੀ ਮਾੜੀ ਕੰਬੋਕੇ ਦੇ ਨਾਲ ਮਿਲ ਕਰਕੇ ਜਿਸ ਵਕਤ ਮੱਸਾ ਰੰਗੜ ਨੇ ਬਦਫੈਲੀਆਂ ਕੀਤੀਆਂ ਦਰਬਾਰ ਸਾਹਿਬ ਹਰਿਮੰਦਰ ਸਾਹਿਬ, ਅਤੇ ਉਹ ਸ਼ਖਸੀਅਤ ਨੇ ਜਿਨ੍ਹਾਂ ਦੇ ਸੁਣ ਕੇ ਸੀਨੇ ਦੇ ਅੰਦਰ ਇੱਕ ਅੱਗ ਲੱਗੀ ਸੀ, ਅਤੇ ਉਹਨਾਂ ਨੇ ਕਿਹਾ ਸੀ ਮੈਂ ਉਸ ਅਸਥਾਨ 'ਤੇ ਜਾਵਾਂਗਾ ਅਤੇ ਮੱਸਾ ਰੰਗੜ ਦਾ ਉਸ ਥਾਂ ਤੋਂ ਜਿਵੇਂ ਕਿਵੇਂ ਅਸੀਂ ਉਸ ਅਸਥਾਨ 'ਤੇ ਜਾ ਕੇ ਹੋਰ ਹੀ ਬੇਦਬੀ ਨੂੰ ਅਸੀਂ ਹਟਾਵਾਂਗੇ। ਬਿਲਕੁਲ, ਇਹ ਰਤਨ ਸਿੰਘ ਸਰਦਾਰ ਰਤਨ ਸਿੰਘ ਜੀ ਭੰਗੂ ਉਹਨਾਂ ਦੇ ਦਾਦਾ ਜੀ ਦਾ ਸਰਦਾਰ ਮਹਿਤਾਬ ਸਿੰਘ ਜੀ ਭੰਗੂ। ਹੁਣ ਜੇ ਉਹ ਨਾਨਕੇ ਪਰਿਵਾਰ ਦੀ ਗੱਲ ਕਰੀਏ, ਨਾਨਕਾ ਪਰਿਵਾਰ ਇਹਨਾਂ ਦਾ ਸਰਦਾਰ ਸ਼ਾਮ ਸਿੰਘ ਜੀ ਨਾਰਲੀ ਵਾਲੇ, ਜਿਹੜੇ ਕਰੋੜ ਸਿੰਘ ਜੀ ਆ ਮਿਸਲ ਉਹਨਾਂ ਦੇ ਬਾਨੀ, ਇਹਨਾਂ ਨੇ ਸ਼ਹਾਦਤ ਦਾ ਜਾਮ ਪੀਤਾ ਸੀ। ਸਰਦਾਰ ਸ਼ਾਮ ਸਿੰਘ ਨਾਰਲੀ ਬੜੇ ਇੱਕ ਜੁਝਾਰੂ ਯੋਧੇ ਸਨ। ਜਦੋਂ ਉਹਨਾਂ ਦੇ ਬਾਰੇ ਪੜ੍ਹਨੇ ਆ ਨਾ, ਸਰੀਰਕ ਤੌਰ 'ਤੇ ਵੀ ਰਿਸ਼ਟ ਪੁਸ਼ਟ ਵੀ, ਆਪਣੀ ਭਰ ਜਵਾਨੀ ਦੇ ਵੇਲੇ ਇਹਨਾਂ ਦੇ ਬਾਰੇ ਅਕਸਰ ਇੱਕ ਗੱਲ ਬੜੀ ਪ੍ਰਚਲਿਤ ਹੈ ਇਹਨਾਂ ਦੇ, ਸਰਦਾਰ ਸ਼ਾਮ ਸਿੰਘ ਜੀ ਨਾਰਲੀ ਵਾਲਿਆਂ ਦੇ, ਇਹਨਾਂ ਦੇ ਨਾਨਾ ਜੀ ਸਰਦਾਰ ਰਤਨ ਸਿੰਘ ਜੀ ਭੰਗੂ, ਉਹਨਾਂ ਦੇ ਨਾਨਾ ਜੀ ਸਰਦਾਰ ਸ਼ਾਮ ਸਿੰਘ ਜੀ ਨਾਰਲੀ ਵਾਲੇ ਕਰੋੜ ਸਿੰਘਾਂ ਮਿਸਲ ਦੇ। ਬਾਅਦ ਵਿੱਚ ਬਾਬਾ ਬਘੇਲ ਸਿੰਘ ਜੀ ਵੀ ਉਸ ਮਿਸਲ ਦੇ ਅੰਦਰ ਆ ਕੇ ਉਹਨਾਂ ਨੇ ਵੀ ਕੌਮ ਦੀ ਬੜੀ ਅਥਾਹ ਸੇਵਾ ਕੀਤੀ। ਸਰਦਾਰ ਸ਼ਾਮ ਸਿੰਘ ਜੀ ਨਾਰਲੀ ਵਾਲੇ ਇੰਨੇ ਆਪਣੇ ਯੋਧੇ ਸਨ ਕਿ ਜਿਸ ਵਕਤ ਸਾਹਮਣੇ ਦੋ ਵੱਡੇ ਵੱਡੇ ਪਹਿਲਵਾਨਾਂ ਨੂੰ ਜਾਂ ਦੋ ਆਪਣਾ ਮੁਗਲਾਂ ਨੂੰ ਸ਼ਬਦ ਵਰਤ ਲਈਏ ਦੁੰਬੇ ਖਾਣੇ ਵੱਡੇ ਵੱਡੇ, ਉਹਨਾਂ ਨੂੰ ਗਿੱਚੀ ਤੋਂ ਪਕੜ ਕਰਕੇ ਦੋਵਾਂ ਨੂੰ ਅਤੇ ਸਾਹਮਣੇ ਜਾ ਕੇ ਕਿਸੇ ਰੁੱਖ ਦੇ ਨਾਲ ਜਾਂ ਕਿਸੇ ਇੱਕ ਥਾਂ ਦੇ ਨਾਲ ਪੜਾ ਕਰਕੇ ਖਤਮ ਕਰ ਦਿੰਦੇ, ਇੰਨੇ ਉਜਾਰੂ। ਇਹਨਾਂ ਦੀ ਧੀ ਇਹਨਾਂ ਦੇ ਪਿਤਾ ਸਰਦਾਰ ਰਾਏ ਸਿੰਘ ਜੀਆਂ ਦੇ ਨਾਲ ਵਿਆਹੀ ਸੀ, ਅਤੇ ਇਸ ਗੱਲ ਦਾ ਜ਼ਿਕਰ ਸਰਦਾਰ ਰਤਨ ਸਿੰਘ ਭੰਗੂ ਜੀਆਂ ਨੇ ਆਪਣੀ ਰਚਨਾ ਦੇ ਅੰਦਰ ਵੀ, ਉਹਨਾਂ ਨੇ ਦੋ ਪੰਕਤੀਆਂ ਇਸ ਦੇ ਬਾਰੇ ਵੀ ਉਹਨਾਂ ਨੇ ਲਿਖੀਆਂ ਨੇ। ਜਿਸ ਪ੍ਰਕਾਰ ਉਹਨਾਂ ਨੇ ਆਪਣੀ ਮਾਤਾ ਤੋਂ, ਕਿਉਂਕਿ ਸਰਦਾਰ ਸ਼ਾਮ ਸਿੰਘ ਜੀ ਤਾਂ 1739 ਦੇ ਅੰਦਰ ਇੱਕ ਹਮਲੇ ਦੇ ਅੰਦਰ ਉਹ ਤਾਂ ਸ਼ਹੀਦ ਹੋ ਗਏ ਬਿਲਕੁਲ। ਸਰਦਾਰ ਸ਼ਾਮ ਸਿੰਘ ਜੀ ਇਹਨਾਂ ਨੇ ਫਿਰ ਜਿੰਨੀਆਂ ਵੀ ਘਟਨਾਵਾਂ ਸਨ ਆਪਣੀ ਸਤਿਕਾਰਯੋਗ ਮਾਤਾ ਜੀ ਅਤੇ ਸਤਿਕਾਰਯੋਗ ਪਿਤਾ ਜੀ ਦੇ ਪਾਸੋਂ ਉਹਨਾਂ ਨੇ ਸਰਵਣ ਕਰਕੇ ਆਪਣਾ ਸਰਦਾਰ ਰਤਨ ਸਿੰਘ ਜੀ ਭੰਗੂ ਸਾਹਿਬ ਉਹਨਾਂ ਨੇ ਅੰਕਿਤ ਕੀਤੀਆਂ ਨੇ। ਇਹ ਸੀ ਇਹਨਾਂ ਦਾ ਨਾਨਕਾ ਅਤੇ ਦਾਦਕਾ ਪਰਿਵਾਰ। ਹੁਣ ਆਪਾਂ ਜੋ ਗੱਲ ਕਰੀਏ ਇਸ ਪ੍ਰਾਚੀਨ ਪੰਥ ਪ੍ਰਕਾਸ਼ ਦੀ ਉਤਪਤੀ ਹੋਣ ਦੀ ਜਾਂ ਕਿਸ ਪ੍ਰਕਾਰ ਕਿਵੇਂ ਇਹ ਹੋਂਦ ਵਿੱਚ ਆਇਆ, ਮੈਂ ਥੋੜ੍ਹਾ ਜਿਹਾ ਇੱਥੇ ਤੁਹਾਨੂੰ ਰੋਕਾਂਗਾ ਸਿੰਘ ਸਰ। ਤੁਸੀਂ ਗੱਲ ਕੀਤੀ ਨਾਨਕ ਅਤੇ ਦਾਦਕੇ ਬਾਰੇ, ਇਹ ਤਾਂ ਚਲੋ ਸੁਭਾਵਿਕ ਹੈ ਵੀ ਕਿਤੇ ਨਾ ਕਿਤੇ ਬੱਚੇ ਦੀ ਸ਼ਖਸੀਅਤ ਉੱਪਰ ਪ੍ਰਭਾਵ ਪੈਂਦਾ ਸ਼ਹੀਦਾਂ ਦਾ ਜਾਂ ਪਿੱਛੇ ਪਰਿਵਾਰ ਵਿੱਚ ਕੁਝ ਕੁਰਬਾਨੀਆਂ ਕੀਤੀਆਂ ਹੁੰਦੀਆਂ ਨੇ। ਪਰੰਤੂ ਜੇਕਰ ਆਪਾਂ ਪ੍ਰੋਪਰ ਰਤਨ ਸਿੰਘ ਭੰਗੂ ਜੀ ਬਾਰੇ ਗੱਲ ਕਰੀਏ, ਕਿੱਥੋਂ ਵਿੱਦਿਆ ਗ੍ਰਹਿਣ ਕੀਤੀ, ਉਸਤਾਦ ਕੌਣ ਨੂੰ ਕਿਰਨ ਧਾਰਨ ਕੀਤਾ, ਕਿੰਨੀ ਕੁ ਭਾਸ਼ਾਵਾਂ ਦਾ ਗਿਆਨ ਸੀ, ਕਿਉਂਕਿ ਇੰਨਾ ਵੱਡ ਅਕਾਲੀ ਦਾ ਗ੍ਰੰਥ ਲਿਖ ਦੇਣਾ ਕੋਈ ਮਾਮੂਲੀ ਗੱਲ ਨਹੀਂ। ਪੰਥ ਦੀ ਝੋਲੀ ਪਾਇਆ ਗਿਆ, ਕੀ ਕੁਝ ਪੇਸ਼ ਕਰਨਾ ਚਾਹੁੰਦੇ ਸਨ ਰਤਨ ਸਿੰਘ ਭੰਗੂ ਜੀ, ਅਤੇ ਕਿਸ ਤਰ੍ਹਾਂ ਉਜਾਗਰ ਕੀਤਾ ਗਿਆ? ਹਾਂ, ਸਭ ਤੋਂ ਵੱਡੀ ਜਿਹੜੀ ਆ, ਬੜਾ ਸੋਹਣਾ ਤੁਸਾਂ ਨੇ ਜਿਹੜਾ ਪੁੱਛਿਆ ਸਵਾਲ ਵੀ, ਹਾਂ ਸਰਦਾਰ ਰਤਨ ਸਿੰਘ ਜੀ ਭੰਗੂ ਉਹਨਾਂ ਦੇ ਨਿੱਜ ਜੀਵਨ ਦੇ ਬਾਰੇ ਜਾਂ ਉਹਨਾਂ ਦੀ ਭਾਸ਼ਾਵਾਂ ਦੇ ਜਾਣ, ਬਿਲਕੁਲ, ਕਿਉਂਕਿ ਮੈਂ ਉੱਥੇ ਹੀ ਗੱਲ ਲਿਆਉਣੀ ਚਾਹੁੰਦਾ ਸਾਂ ਵੀ ਸਰਦਾਰ ਸ਼ਾਮ ਸਿੰਘ ਨਾਰਲੀ ਵਾਲੇ ਕਰੋੜ ਸਿੰਘ ਜਾਂ ਮਿਸਲ ਦੇ ਸਨ, ਜੋ ਇਹਨਾਂ ਨੇ ਸਰਦਾਰ ਰਾਏ ਸਿੰਘ ਜੀਆਂ ਨੂੰ ਜਾਂ ਇਹਨਾਂ ਦੀ ਮਾਤਾ ਨੂੰ ਸ਼ਬਦ, ਆਪਣੀ ਧੀ ਨੂੰ ਸ਼ਬਦ ਵਰਤ ਲਈਏ ਸਰਦਾਰ ਰਤਨ ਸਿੰਘ ਜੀ ਭੰਗੂ ਉਹਨਾਂ ਦੇ ਮਾਤਾ ਜੀ ਨਾਨਾ ਇਹਨਾਂ ਦੇ, ਇਸ ਪਰਿਵਾਰ ਨੂੰ ਇਤਿਹਾਸ ਦੇ ਅੰਦਰ ਆਉਂਦਾ ਵੀ ਜੇਕਰ ਵੀ ਪੰਜ ਪਿੰਡ ਤਾਂ ਮਾਝੇ ਵਿੱਚ, ਪੰਜ ਪਿੰਡ ਮਾਲਵੇ ਵਿੱਚ ਦਿੱਤੇ ਗਏ ਸਨ ਇਸ ਮਿਸਲ ਦੇ ਵੱਲੋਂ ਜੀ, ਇਸ ਪਰਿਵਾਰ ਨੂੰ ਜੋ ਖੰਨੇ ਦੇ ਲਾਗੇ, ਸਰਹੰਦ ਦੇ ਲਾਗੇ ਪਿੰਡ ਭੜੀ ਇਤਿਆਦਿਕ ਇਹਨਾਂ ਪਿੰਡਾਂ ਦੇ ਅੰਦਰ, ਅਤੇ ਇਹ ਆਪਾਂ ਜੇ ਇੱਕ ਪ੍ਰਕਾਰ ਆਪਾਂ ਸ਼ਬਦ ਵਰਤੀਏ ਵੀ ਹਾਂ ਇਹ ਬੜਾ ਸੌਖਾ ਵਸਦਾ ਪਰਿਵਾਰ ਸੀ। ਸਰਦਾਰ ਰਤਨ ਸਿੰਘ ਜੀ ਭੰਗੂ ਉਹਨਾਂ ਦਾ ਜਨਮ ਜਿਵੇਂ ਅੰਕਿਤ ਹੁੰਦਾ ਵੀ 1782 ਤੋਂ ਲੈ ਕੇ 1787 ਤੱਕ ਦਾ ਇਸ ਪੀਰੀਅਡ ਦੇ ਅੰਦਰ ਉਹਨਾਂ ਦਾ ਸਰਦਾਰ ਰਤਨ ਸਿੰਘ ਭੰਗੂ ਜੀਆਂ ਦਾ ਜਨਮ ਹੁੰਦਾ। ਸੁਖੀ ਵਸਦਾ ਪਰਿਵਾਰ ਸੀ ਅਤੇ ਪੜ੍ਹੇ ਲਿਖੇ ਵੀ ਸਨ, ਕਿਉਂਕਿ ਜਦੋਂ ਉਹਨਾਂ ਦੀ ਅਗਾਂਹ ਜਾ ਕੇ ਕੈਪਟਨ ਮਰੀ ਦੇ ਨਾਲ ਗੱਲ ਹੋਈ ਹੁੰਦੀ ਹੈ, ਅਤੇ ਜੇ ਪੜ੍ਹੇ ਲਿਖੇ ਸਨ ਜਾਂ ਉਹਨਾਂ ਦਾ ਆਉਣ ਜਾਣ ਸੀ ਲੁਧਿਆਣੇ ਕਚਹਿਰੀ ਦੇ ਅੰਦਰ, ਉੱਥੋਂ ਤੱਕ ਉਹਨਾਂ ਨੇ ਪਹੁੰਚ ਕੀਤੀ, ਕੈਪਟਨ ਮਰੀ ਦੇ ਨਾਲ ਬੈਠ ਕੇ ਉਹਨਾਂ ਨੇ ਗੱਲਬਾਤ ਕੀਤੀ, ਕਿਉਂਕਿ ਜਦੋਂ ਉਹਨਾਂ ਨੇ ਬੂਟੇ ਸ਼ਾਹ ਦਾ ਲਿਖਿਆ ਹੋਇਆ ਉਹਨਾਂ ਨੇ ਗ੍ਰੰਥ ਵਿਖਾਇਆ, ਜਦੋਂ ਸਾਰੀ ਉੱਥੇ ਗੱਲਬਾਤ ਹੋਈ ਉਹਨਾਂ ਕਿਹਾ ਨਹੀਂ ਇਹਨਾਂ ਨੇ ਗੱਲ ਸਾਰੀ ਇਹਨਾਂ ਖਾਲਸੇ ਦੀ ਗੱਲ ਇਹਨਾਂ ਨੇ ਕੀਤੀ ਨਹੀਂ, ਬੜੀਆਂ ਭਾਸ਼ਾਵਾਂ ਦੇ ਜਾਣਕਾਰ ਵੀ ਸਨ ਜੀ, ਅਤੇ ਖੰਨੇ ਤੋਂ ਜਾਂ ਆਪਣੇ ਨਗਰ ਤੋਂ
ਲੁਧਿਆਣੇ ਕਿਸੇ ਬੜੇ ਮੈਂ ਸ਼ਬਦ ਵਰਤਾਂ ਭਾਵੇਂ ਘੋੜੀਆਂ 'ਤੇ ਹੋਣ ਭਾਵੇਂ ਰੱਥਾਂ 'ਤੇ ਹੋਣ ਉਹ ਜਾਂਦੇ ਹੋਣਗੇ ਅਤੇ ਕਚਹਿਰੀ ਦੇ ਅੰਦਰ ਵੀ ਕੋਈ ਆਮ ਵਾਂਗੂ ਨਹੀਂ ਬਲਕਿ ਉਹਨਾਂ ਨੂੰ ਉੱਥੇ ਜਾ ਕੇ ਇੱਕ ਬਕਾਇਦਾ ਸਨਮਾਨ ਵੀ ਮਿਲਦਾ ਮਾਣ ਸਨਮਾਨ ਵੀ ਉਹਨਾਂ ਨੂੰ ਉਸ ਥਾਂ ਤੋਂ ਮਿਲਦਾ ਹੋਵੇਗਾ ਤਾਂ ਹੀ ਤਾਂ ਕੈਪਟਨ ਮਰੀ ਨੇ ਆ ਕੇ ਉਹਨਾਂ ਨੂੰ ਕੋਈ ਗੱਲਬਾਤ ਉਹਨਾਂ ਨੂੰ ਕੀਤੀ ਆਪਣਾ ਉਹਨਾਂ ਨੇ ਕੋਈ ਕਿਸੇ ਪ੍ਰਕਾਰ ਉਹਨਾਂ ਦਾ ਉੱਥੇ ਰਾਬਤਾ ਕਾਇਮ ਹੋਇਆ। ਸਰਦਾਰ ਆਪਣਾ ਰਤਨ ਸਿੰਘ ਜੀ ਭੰਗੂ ਦੇ ਬਾਬਤ ਮੈਂ ਜਿਹੜੀ ਇੱਥੇ ਗੱਲ ਕਰਨੀ ਚਾਹੁੰਦਾ ਇਹ ਆਪਣਾ ਪ੍ਰਾਚੀਨ ਪੰਥ ਪ੍ਰਕਾਸ਼ ਦੇ ਬਾਬਤ ਜੋ ਆਉਂਦਾ ਹੈ ਬਈ ਕਰਨਲ ਅਖਤਰ ਲੋਨੀ ਪੰਜਾਬੀ ਦੇ ਅੰਦਰ ਪੰਜਾਬੀ ਦੇ ਅੰਦਰ ਇਹਨਾਂ ਦਾ ਨਾਮ ਜਿਵੇਂ ਗੁਰੂ ਕੇ ਖਾਲਸੇ ਨੇ ਜਾਂ ਸਰਦਾਰ ਰਤਨ ਸਿੰਘ ਭੰਗੂ ਜੀਆਂ ਨੇ ਆਪਣੇ ਗ੍ਰੰਥ ਦੇ ਅੰਦਰ ਅੰਕਿਤ ਕੀਤਾ। ਅਖਤਰ ਲੋਨੀ ਚਾਹੁੰਦਾ ਸੀ ਵੀ ਮੈਂ ਖਾਲਸੇ ਦੇ ਬਾਬਤ ਜਾਣਾ ਵੀ ਇਹ ਕੌਣ ਨੇ ਕਿਉਂਕਿ ਇਹਨਾਂ ਦਾ ਇਤਿਹਾਸ ਜਾਂ ਆਪਣਾ ਉਸ ਵਕਤ ਤੱਕ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਅੰਗਰੇਜ਼ਾਂ ਦੀ ਸੰਧੀ ਲੁਧਿਆਣਾ ਸਤਲੁਜ ਤੱਕ ਹੋ ਚੁੱਕੀ ਸੀ। ਬਿਲਕੁਲ ਜੀ ਉਸ ਸਮੇਂ ਤੱਕ 1809 ਦੀ ਮੈਂ ਗੱਲ ਕਰ ਰਿਹਾ 1809 ਕਿਉਂਕਿ ਉਸ ਵਕਤ ਤੱਕ ਜਦੋਂ ਹੋ ਗਿਆ ਅਤੇ ਅੰਗਰੇਜ਼ਾਂ ਦੇ ਅੰਦਰ ਚਿੱਤ ਦੇ ਅੰਦਰ ਵੀ ਇਹ ਵਿਚਾਰ ਸੀ ਵੀ ਇਹ ਲੋਕ ਕੌਣ ਨੇ ਇਹਨਾਂ ਦੇ ਬਾਬਤ ਇਹਨਾਂ ਦੇ ਅਸੀਂ ਡੀਪਲੀ ਇਹਨਾਂ ਦੇ ਬਾਬਤ ਅਸੀਂ ਜਾਣੀਏ ਜਾਣਕਾਰੀ ਗ੍ਰਹਿਣ ਅਸੀਂ ਜਾਣਕਾਰੀ ਗ੍ਰਹਿਣ ਕਰੀਏ। ਰਤਨ ਸਿੰਘ ਜੀ ਭੰਗੂ ਇੱਕ ਗੱਲ ਬੜੀ ਸੋਹਣੀ ਮੈਨੂੰ ਲਿਖ ਉਹਨਾਂ ਨੇ ਅੰਕਿਤ ਕੀਤੀ ਅਤੇ ਉਹਨਾਂ ਨੇ ਉਹਨਾਂ ਦਾ ਜੋ ਕਾਰਨ ਸੀ ਨਾ ਵੀ ਕੀ ਕਾਰਨ ਵੀ ਆਪਾਂ ਕਿਉਂ ਜਾਣਨਾ ਚਾਹਿਆ ਉਹਨਾਂ ਨੇ ਉਹਨਾਂ ਨੇ ਲਿਖੀ ਅੰਗਰੇਜ਼ ਲੋਕ ਜੇ ਪਰ ਭੂਮ ਜਾਵਤ ਤੁਸੀਂ ਹਵਾਲ ਸਭੀ ਲਿਖ ਲਿਆਵਤ। ਕਿਆ ਉਹ ਕਹਿੰਦੇ ਵੀ ਅੰਗਰੇਜ਼ ਲੋਕਾਂ ਦਾ ਇੱਕ ਸੁਭਾਅ ਹੁੰਦਾ ਅੱਜ ਵੀ ਤੁਸੀਂ ਨੋਟ ਕਰਿਓ ਭਾਈ ਸਾਹਿਬ ਤੁਸੀਂ ਵੇਖਿਆ ਹੋਵੇਗਾ ਅਕਸਰ ਪੰਜਾਬੀ ਲੋਕ ਜਦੋਂ ਮੈਂ ਛੋਟੇ ਵਿੱਚੋਂ ਆਪਣੇ ਵਿਸ਼ੇ ਤੋਂ ਥੋੜ੍ਹਾ ਜਿਹਾ ਰੋਕ ਕੇ ਗੱਲ ਲੱਗਾ ਕਰਨ ਕਿਉਂਕਿ ਗੱਲ ਕਰਨ 'ਚ ਇਹ ਬੜੀ ਜ਼ਰੂਰੀ ਟੋਪਿਕ ਕਈ ਵਾਰ ਆਪਾਂ ਵੇਖਦੇ ਹਾਂ ਬਾਹਰ ਦੇ ਜਾਂ ਅੰਗਰੇਜ਼ ਲੋਕ ਜਾਂ ਹੋਰ ਵੀ ਪੜ੍ਹੇ ਲਿਖੇ ਤੋਂ ਉਹ ਕਈ ਵਾਰ ਤੁਹਾਨੂੰ ਵਿਹਲੇ ਬੈਠੇ ਵੀ ਕਿਤੇ ਏਅਰਪੋਰਟ 'ਤੇ ਬੈਠੇ ਹੋਣ ਜਾਂ ਕਿਸੇ ਦੀ ਵੇਟ ਕਰਦੇ ਹੋਣ ਉਹਨਾਂ ਦੇ ਕੋਲ ਬੁੱਕ ਹੋਏਗੀ ਕੋਈ ਮੈਗਜ਼ੀਨ ਬੈਠੇ ਪੜ੍ਹਦੇ ਹੋਣਗੇ ਸੁਭਾਵਕ ਉਹਨਾਂ ਦੇ ਸੁਭਾਅ ਦੇ ਅੰਦਰ ਹੁੰਦਾ ਅਤੇ ਆਪਣਾ ਅਤੇ ਕਿਤੇ ਨਾ ਕਿਤੇ ਗੱਲ ਮਨਫੀ ਹੈ ਆਪਾਂ ਜਿਹੜੇ ਜਿੱਥੇ ਪੜ੍ਹਨਾ ਸੀ ਜਾਂ ਉਸ ਚੀਜ਼ ਨੂੰ ਆਪਾਂ ਕਿਤੇ ਨਾ ਛੱਡੇ ਉਹਨਾਂ ਨੇ ਬੜੀ ਸੋਹਣੀ ਗੱਲ ਲਿਖੀ ਅੰਗਰੇਜ਼ ਲੋਕ ਜੇ ਪਰ ਭੂਮ ਜਾਵਤ ਤੁਸੀਂ ਹਵਾਲ ਸਭੀ ਲਿਖ ਲਿਆਵਤ ਪਹਿਲਾ ਕਾਰਨ ਇਹਦਾ ਇਹ ਸੀ। ਦੂਸਰਾ ਕਾਰਨ ਇਹ ਗ੍ਰੰਥ ਦੀ ਉਤਪਤੀ ਹੋਣ ਦਾ ਕਾਰਨ ਜਦੋਂ ਅੰਗਰੇਜ਼ ਨੇ ਉਸ ਵਕਤ ਕੈਪਟਨ ਮਰੀ ਗਿਆ ਇੱਥੇ ਲੁਧਿਆਣੇ ਕਚਹਿਰੀ ਵਿੱਚ ਉਹਨੇ ਉੱਥੋਂ ਕਿਸੇ ਤੋਂ ਪੁੱਛਿਆ ਹੋਵੇਗਾ ਪਤਾ ਲੱਗਾ ਬੂਟੇ ਸ਼ਾਹ ਪੜ੍ਹਿਆ ਲਿਖਿਆ ਹੈ ਮੌਲਵੀ ਮੁਸਲਮਾਨ ਮੌਲਵੀ ਉਹਨਾਂ ਨੇ ਦੀ ਡਿਊਟੀ ਲਾਈ ਵੀ ਮੈਨੂੰ ਖਾਲਸੇ ਦੇ ਬਾਬਤ ਜਿੰਨੀ ਤੇਰੇ ਕੋਲ ਜਾਣਕਾਰੀ ਤੂੰ ਮੈਨੂੰ ਕਲਮ ਬੰਦ ਕਰਕੇ ਦੇ। ਬਿਲਕੁਲ ਬੂਟੇ ਸ਼ਾਹ ਨੇ ਕਲਮ ਚੁੱਕੀ ਹੋਏਗੀ ਉਹਨਾਂ ਨੇ ਅੰਕਿਤ ਕੀਤਾ ਅਤੇ ਗੱਲਬਾਤ ਕਰਦਿਆਂ ਭਾਈ ਸਾਹਿਬ ਜੀ ਵੀ ਆਪਣੇ ਇਹਦੇ ਰਚਨਾ ਦੇ ਵਿੱਚ ਉਹਨਾਂ ਨੇ ਇਹ ਗੱਲ ਲਿਖੀ ਕਿ ਕਿਸੇ ਕਾਰਨ ਮੈਨੂੰ ਜਾਣਾ ਪਿਆ ਲੁਧਿਆਣੇ ਕਚਹਿਰੀ ਦੇ ਅੰਦਰ। ਲੁਧਿਆਣੇ ਕਚਹਿਰੀ 'ਚ ਜਦੋਂ ਮੈਂ ਉੱਥੇ ਗਿਆ ਅਤੇ ਕੈਪਟਨ ਮਰੀ ਨਾਲ ਮੇਰੀ ਉੱਥੇ ਬੈਠ ਕੇ ਵਾਰਤਾਲਾਪ ਹੋਈ ਅਤੇ ਉਹਨਾਂ ਨੇ ਮੈਨੂੰ ਪੁੱਛਿਆ ਗੱਲਬਾਤ ਹੋਈ ਉਹਨਾਂ ਨੇ ਮੈਨੂੰ ਦੱਸਿਆ ਵੀ ਮੈਂ ਆਪਣਾ ਇਤਿਹਾਸ ਲਿਖਾਉਣਾ ਚਾਹੁੰਦਾ ਹਾਂ ਸਿੱਖਾਂ ਦਾ ਅਤੇ ਕਹਿੰਦੇ ਮੈਂ ਉਹਨਾਂ ਨੂੰ ਸੁਣਿਆ ਵੀ ਸਿੱਖਾਂ ਦਾ ਇਤਿਹਾਸ ਵੀ ਹਾਂ ਕਿਹਦੇ ਤੋਂ ਕਿਆ ਬੂਟੇ ਸ਼ਾਹ ਤੋਂ ਬੂਟੇ ਸ਼ਾਹ ਮੁਸਲਮਾਨ ਮੌਲਵੀ ਫਿਰ ਕਹਿੰਦੇ ਮੇਰੇ ਸੁਣਦਿਆਂ ਸਰ ਮੇਰੇ ਚਿੱਤ ਵਿੱਚ ਆਈ ਵੀ ਬੂਟੇ ਸ਼ਾਹ ਇਤਿਹਾਸ ਕਿਵੇਂ ਲਿਖ ਸਕਦਾ ਸਾਡਾ ਇਤਿਹਾਸ ਹੋਵੇ ਜਿਹਦਾ ਸੰਬੰਧ ਸਿੱਖ ਪਰਿਵਾਰਾਂ ਨਾਲ ਸਿੱਖ ਸਿਧਾਂਤਾਂ ਨਾਲ ਹਾਂ ਬੂਟੇ ਸਿੱਖ ਮਰਿਆਦਾ ਨਾਲ ਉਹ ਕਿਵੇਂ ਲਿਖੇਗਾ ਸਿੱਖ ਇਤਿਹਾਸ। ਕੈਪਟਨ ਮਰੀ ਨੂੰ ਉਹਨਾਂ ਨੇ ਕਿਹਾ ਬਈ ਨਹੀਂ ਮੈਨੂੰ ਕਿਤੇ ਨਾ ਕਿਤੇ ਗੱਲ ਸਹੀ ਨਹੀਂ ਲੱਗਦੀ ਇਹ ਤੁਸੀਂ ਮੈਨੂੰ ਜਾਂ ਤਾਂ ਮੈਨੂੰ ਉਹਦਾ ਲਿਖਿਆ ਤੁਸੀਂ ਵਿਖਾਓ ਉਹਨਾਂ ਨੇ ਆਖਿਆ ਕਹਿੰਦੇ ਉਹਨਾਂ ਨੇ ਕੁਝ ਕੁ ਪੰਨੇ ਲਿਖੇ ਅਤੇ ਉਹਦਾ ਲਿਖਿਆ ਹੋਇਆ ਬੂਟੇ ਸ਼ਾਹ ਦਾ ਲਿਖਿਆ ਹੋਇਆ ਅਤੇ ਭਾਈ ਰਤਨ ਸਿੰਘ ਜੀ ਭੰਗੂ ਉਹਨਾਂ ਦੇ ਕੋਲ ਆਇਆ ਤਾਂ ਉਹਨਾਂ ਵੇਖਦਿਆਂ ਸਾਰ ਨਾ ਜਿਵੇਂ ਆਪਾਂ ਗੱਲ ਕਰੀਏ ਨਾ ਸੁਣਦਿਆਂ ਸਾਰ ਆਏ ਵੀ ਮੇਰੇ ਖਾਨਦਾਨ ਦੇ ਬਾਰੇ ਮੇਰੇ ਪਰਿਵਾਰ ਦੇ ਬਾਰੇ ਮੇਰੇ ਖਾਲਸਾ ਪੰਥ ਦੇ ਬਾਰੇ ਇਹਨੇ ਗੱਲ ਸਹੀ ਨਹੀਂ ਲਿਖੀ ਪੀੜ ਸੀ ਭਾਈ ਸਾਹਿਬ ਉਹਨਾਂ ਦੇ ਆਪਣੇ ਅੰਦਰ ਕਿਉਂਕਿ ਇੱਕ ਭਾਈ ਰਤਨ ਸਿੰਘ ਜੀ ਭੰਗੂ ਮੈਂ ਪਹਿਲਾਂ ਗੱਲ ਕੀਤੀ ਉਹਨਾਂ ਨੇ ਆਪਣੇ ਪਿੰਡੇ 'ਤੇ ਹੰਢਾਈ ਗੱਲ ਸੁਣੀ ਗੱਲ ਨਹੀਂ ਪਰਿਵਾਰ ਨਾਲ ਸੰਬੰਧ ਰੱਖਦੇ ਹਨ ਜਿਸ ਪਰਿਵਾਰ ਜੀ ਜੀ ਇਹ ਗੁਰੂ ਸਿਧਾਂਤਾਂ ਦੀ ਖਾਤਰ ਆਪਣਾ ਆਪ ਕੁਰਬਾਨ ਕਰ ਆਪਣਾ ਆਪ ਕੁਰਬਾਨ ਕਰ ਦਿੱਤਾ ਅਤੇ ਅੱਜ ਜੇ ਉਸ ਪਰਿਵਾਰ ਦੇ ਉੱਪਰ ਜਾਂ ਉਹਨਾਂ ਦੇ ਉੱਪਰ ਕੋਈ ਗੱਲ ਇੱਦਾਂ ਕਰੇਗਾ ਹੋ ਸਕਦਾ ਉਹਨਾਂ ਤੋਂ ਜਰੀ ਮੈਂ ਤਾਂ ਇਹ ਸਮਝਣਾ ਜਰੀ ਨਾ ਗਈ ਉਹਨਾਂ ਤੋਂ ਉਹਨਾਂ ਕਹਿੰਦਾ ਨਹੀਂ ਉਹਨਾਂ ਨੇ ਬੂਟੇ ਸ਼ਾਹ ਦਾ ਲਿਖਿਆ ਉਹਨਾਂ ਕਹਿੰਦਾ ਇਸਨੇ ਵੀ ਸਾਰਾ ਜਿਹੜਾ ਹਵਾਲ ਸੀ ਸਾਡਾ ਇਹਨਾਂ ਨੇ ਸਹੀ ਕਰਕੇ ਨਹੀਂ ਲਿਖਿਆ ਫਿਰ ਉਹਨਾਂ ਆਖਿਆ ਵੀ ਕੌਣ ਲਿਖੇਗਾ ਉਹਨਾਂ ਆਖਿਆ ਅਸੀਂ ਲਿਖਾਂਗੇ ਇਹ ਜਿਹੜਾ ਕਾਰਨ ਸੀ ਭਾਈ ਰਤਨ ਸਿੰਘ ਭੰਗੂ ਪ੍ਰਥਮ ਜਿਹੜਾ ਕਾਰਨ ਸੀ ਫਿਰ ਇਹਨਾਂ ਨੇ ਉੱਥੇ ਖਾਲਸੇ ਦੀ ਉਤਪਤੀ ਵਾਲੇ ਜਿੰਨੇ ਚੈਪਟਰ ਸਨ ਫਿਰ ਇਹਨਾਂ ਨੇ ਉੱਥੇ ਕਿਹਾ ਵੀ ਇਹ ਸੇਵਾ ਜਾਂ ਲਿਖਣ ਦਾ ਕਾਰਜ ਇਹ ਮੈਨੂੰ ਤੁਸੀਂ ਮੈਨੂੰ ਦਿਓ। ਕਿੰਨਾ ਕੁ ਸਮਾਂ ਲੱਗਿਆ ਇਸ ਪ੍ਰਾਚੀਨ ਪੰਥ ਪ੍ਰਕਾਸ਼ ਨੂੰ ਲਿਖਣ ਵਾਸਤੇ? ਪ੍ਰਾਚੀਨ ਪੰਥ ਪ੍ਰਕਾਸ਼ ਲਿਖਣ ਦਾ ਜਿਹੜਾ ਸਮਾਂ ਹੈ ਆਪਣਾ 1809 ਤੋਂ ਲੈ ਕੇ 1843 ਤੱਕ ਦਾ ਬਹੁਤ ਇੱਕ ਲੰਮਾ ਸਮਾਂ ਇਹਨਾਂ ਨੇ ਇਸ 'ਤੇ ਲੱਗਾ ਲਗਭਗ 30 ਭਾਸ਼ਾ ਦੇ ਵਿੱਚ ਅੰਕਿਤ ਹੈ ਕੁਝ ਇਹ ਆਪਣਾ ਜਿਵੇਂ ਆਪਾਂ ਦੋ ਸਰੋਤ ਪੜ੍ਹਨੇ ਹਾਂ ਉਸ ਵਕਤ ਦੇ ਸਮਕਾਲੀ ਦੋ ਸਰੋਤ ਨੇ ਇੱਕ ਤਾਂ ਉਹਨਾਂ ਦਿਨਾਂ ਦੇ ਦੌਰਾਨ ਕਵੀ ਸੰਤੋਖ ਸਿੰਘ ਜੀ ਉਹ ਕੈਥਲ ਉਹ ਬੈਠੇ ਕੈਥਲ ਲਿਖ ਰਹੇ ਸਨ ਉਹ ਵੀ ਸਮਕਾਲੀ ਨੇ ਦੋਵੇਂ ਉਹਨਾਂ ਦਾ ਗੁਰਪ੍ਰਤਾਪ ਸੂਰਜ ਗ੍ਰੰਥ ਭਾਈ ਸੰਤੋਖ ਸਿੰਘ ਜੀ ਤਾਂ
ਨਿਰਮਲਿਆਂ ਦੇ ਕੋਲ ਸੰਥਿਆ ਦੇ ਵੀ ਉਹਨਾਂ ਨੇ ਕੀਤੀ, ਸੰਸਕ੍ਰਿਤ ਵੀ ਪੜ੍ਹੇ, ਉਰਦੂ ਅਤੇ ਆਦਿਕ ਦੀਆਂ ਉਸ ਵਕਤ ਦੀਆਂ ਜਿੰਨੀਆਂ ਬ੍ਰਿਜ ਭਾਸ਼ਾਵਾਂ ਨੇ ਉਹਨਾਂ ਦੇ ਖੂਬ ਜਾਣਕਾਰ ਨੇ। ਜਦੋਂ ਆਪਾਂ ਭਾਈ ਰਤਨ ਸਿੰਘ ਪੰਗੂ ਦੇ ਬਾਬਤ ਆਪਾਂ ਪੜ੍ਹਨੇ ਆ ਨਾ, ਜਿਸ ਪ੍ਰਕਾਰ ਦੇ ਉਹਨਾਂ ਦੇ ਕਵਿੱਤ ਨੇ, ਕਵੀ ਸੰਤੋਖ ਸਿੰਘ ਜੀ ਦੇ, ਮੈਂ ਕਵਿੱਤ ਦੇ ਤੌਰ 'ਤੇ ਇਹਨਾਂ ਦੀ ਕੋਈ ਮੈਂ ਟਾਕਰਾ ਨਹੀਂ ਕਰ ਰਿਹਾ ਦੋਵਾਂ ਵਿਦਵਾਨਾਂ ਦਾ, ਨਹੀਂ ਉਹਨਾਂ ਦੀ ਆਪਣੀ ਵਿਦਵਤਾ, ਇਹਨਾਂ ਦੀ ਉਹਨਾਂ ਦੇ ਆਪਣੇ, ਉਹਨਾਂ ਦੇ ਆਪਣਾ ਕਾਰਜ, ਉਹਨਾਂ ਦਾ ਆਪਣਾ ਕਾਰਜ। ਪਰ ਜਿਹੜੇ ਕੁੰਡਲੀਆਂ ਆਪਣੇ ਜਿਹੜੇ ਛੰਦ ਨੇ ਜਾਂ ਸੋਰਠੇ ਨੇ ਜਾਂ ਕਵਿੱਤ ਨੇ ਜਾਂ ਚੌਪੇ ਜਾਂ ਦੋਹਰੇ ਜਾਂ ਉਹਨਾਂ ਦੀ ਚਾਲ, ਭਾਈ ਰਤਨ ਸਿੰਘ ਪੰਗੂ ਦੇ ਵਾਸਤੇ ਇਹ ਗੱਲ ਨਹੀਂ ਸੀ ਮੇਰੀ ਚਾਲ ਇਹਦੇ ਵਿੱਚ ਕਵਿੱਤ ਦੀ ਚਾਲ ਕੋਈ ਅਗਾਂ ਪਿੱਛਾ ਮਾਤਰ ਹੋਵੇਗੀ, ਨਹੀਂ, ਮੇਨ ਉਹਨਾਂ ਦਾ ਸੀ ਮੈਂ ਕਿਵੇਂ ਨਾ ਕਿਵੇਂ ਆਪਣਾ ਇਤਿਹਾਸ ਇਹਦੇ ਵਿੱਚ ਦਰਜ ਕਰ ਦੇਵਾਂ। ਉਹਨਾਂ ਦਾ ਇੱਦਾਂ ਨਹੀਂ ਸੀ ਇਹ ਵੀ ਮੈਂ ਇਹਦੇ ਵਿੱਚ ਕੀ ਅੰਕਤ ਆਪਣਾ ਕਵਿ ਇਹਦੀ ਚਾਲ ਸਵਈਏ ਦੀ ਚਾਲ ਕਿੱਦਾਂ ਹੋਵੇਗੀ, ਸੋਰਠੇ ਦੀ ਚਾਲ ਕਿੱਦਾਂ ਹੋਵੇਗੀ, ਕਵਿੱਤ ਦੀ ਚਾਲ ਕਿੱਦਾਂ ਹੋਵੇਗੀ। ਅਤੇ ਉਹਨਾਂ ਦਾ ਆਮ ਨੋਰਮਲ ਭਾਸ਼ਾ ਦੇ ਅੰਦਰ ਹੀ, ਹਿੰਦੀ ਦੇ ਅੰਦਰ ਹੀ ਜਾਂ ਕੁਝ ਇੱਕ ਹੋਰ ਵੀ ਜਿਵੇਂ ਸ਼ਬਦ ਹਿੰਦੀ ਦੇ ਅੰਦਰ ਬਹੁਤਾਤ ਦੇ ਅੰਦਰ ਤਿਸੀ ਹਵਾਲ, ਜਿਵੇਂ ਸ਼ਾਮ ਸਿੰਘ ਜੀ ਦੇ ਬਾਬਤ ਉਹਨਾਂ ਨੇ ਆਪਣੇ ਨਾਨਾ ਜੀ ਦੇ ਬਾਬਤ ਇੱਕ ਦੋ ਪੰਕਤੀਆਂ ਉਹਨਾਂ ਨੇ ਬੜੇ ਬਾਖੂਬੀ ਉਹਨਾਂ ਨੇ ਅੰਕਿਤ ਕੀਤੀਆਂ। ਅਤੇ ਠੇਠ ਭਾਸ਼ਾ ਦੇ ਅੰਦਰ ਜਿਵੇਂ ਜਿਵੇਂ ਕੋਈ ਸਰੋਤਾ ਜਨ ਪੜ੍ਹਦਾ ਜਾਵੇਗਾ ਤਾਂ ਉਹਨੂੰ ਬੜੇ ਸੁਖੈਨ ਢੰਗ ਦੇ ਨਾਲ। ਜੇਕਰ ਗੱਲ ਕਰੀਏ ਥੋੜ੍ਹਾ ਜਿਹਾ ਆਪਾਂ ਲੇਖਕ ਬਾਰੇ, ਰਤਨ ਸਿੰਘ ਪੰਗੂ ਜੀ ਬਾਰੇ, ਕਿੱਥੋਂ ਮਿਲਦਾ ਸਾਨੂੰ ਇਤਿਹਾਸਿਕ ਤੱਥਾਂ ਦੇ ਵਿੱਚੋਂ ਕਿ ਰਤਨ ਸਿੰਘ ਪੰਗੂ ਜੀ ਨੇ ਇੱਥੇ ਤਾਲੀਮ ਗ੍ਰਹਿਣ ਕੀਤੀ, ਇੰਨੇ ਤੱਕ ਵਿੱਦਿਆ ਗ੍ਰਹਿਣ ਕੀਤੀ, ਇੱਥੋਂ ਪੜ੍ਹੇ ਜਾਂ ਇਹ ਭਾਸ਼ਾ ਇੱਥੋਂ ਸਿੱਖੀ? ਭਾਈ ਰਤਨ ਸਿੰਘ ਪੰਗੂ ਦੇ ਬਾਬਤ ਜਦੋਂ ਆਪਾਂ ਉਹਨਾਂ ਦੇ ਆਪਣੇ ਨਿੱਜ ਗ੍ਰੰਥ ਦੇ ਵਿੱਚੋਂ ਪੜ੍ਹਨਾ ਚਾਹਿਆ ਜਾਂ ਇਹਨਾਂ ਦੇ ਸਤਿਕਾਰਯੋਗ ਭਾਈ ਪਿਤਾ ਜੀ ਦੇ ਬਾਬਤ ਜਦੋਂ ਇਹਨਾਂ ਦੇ ਪੜ੍ਹਨਾ ਚਾਹਿਆ ਅਤੇ ਪ੍ਰਾਚੀਨ ਪੰਥ ਪ੍ਰਕਾਸ਼ ਦੇ ਅੰਦਰ ਉਹਨਾਂ ਨੇ ਕੋਈ ਆਪਣੇ ਬਾਬਤ ਕੋਈ ਜ਼ਿਆਦਾ ਵਿਸਥਾਰ ਨਹੀਂ ਉਹਨਾਂ ਨੇ ਆਪਣੇ ਜੀਵਨ ਬਾਰੇ ਕੀਤਾ ਜਾਂ ਆਪਣੇ ਪਿਤਾ ਜੀਆਂ ਦੇ ਬਾਰੇ, ਥੋੜ੍ਹੀਆਂ ਜਿਹੀਆਂ ਆਰੰਭ ਦੀਆਂ ਇੱਕ ਦੋ ਘਟਨਾਵਾਂ ਨੇ, ਇੱਕਾ ਦੁੱਕਾ ਘਟਨਾਵਾਂ ਨੇ ਜਿੱਥੇ ਉਹਨਾਂ ਨੇ ਦੱਸਿਆ ਸੀ ਮੇਰੇ ਪਿਤਾ ਜੀ ਕਿਵੇਂ ਬਚਦੇ ਨੇ ਅਤੇ ਕਿਵੇਂ ਉਹਨਾਂ ਦੀ ਜਿਸ ਵਕਤ ਮੱਸਾ ਸਿੰਘ ਮੱਸੇ ਰੰਗੜ ਦੀ ਮੌਤ ਹੋਈ, ਹਰਭਗਤ ਨਿਰੰਜਨੀਆਂ ਉਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਕਿਹਾ ਵੀ ਸਾਨੂੰ ਮਹਿਤਾਬ ਸਿੰਘ ਜਿਹੜਾ ਇਹਦੇ ਵਾਸਤੇ ਜ਼ਿੰਮੇਵਾਰ ਹੈ ਮੱਸੇ ਰੰਗੜ ਦਾ, ਅਸੀਂ ਉਹਨੂੰ ਫੜ ਕੇ ਅਸੀਂ ਇੱਥੇ ਪੇਸ਼ ਕਰਕੇ ਉਹਨੂੰ ਕਤਲ ਕਰਨਾ। ਮੱਸਾ ਭਾਈ ਮਹਿਤਾਬ ਸਿੰਘ ਜੀ ਤਾਂ ਉਸ ਵਕਤ ਨਿਕਲ ਚਲੇ ਗਏ, ਜਿਹੜੇ ਉਹਨਾਂ ਦੇ ਬੇਟਾ ਸਨ ਛੋਟੇ ਸਨ ਭਾਈ ਰਾਏ ਸਿੰਘ ਜੀ, ਪਿੰਡੋਂ ਜਦੋਂ ਜਾਣ ਲੱਗੇ ਨੇ ਅਤੇ ਇਹਨਾਂ ਨੇ ਪਿੰਡ ਦੇ ਅੰਦਰ ਨੱਥਾ ਚੌਧਰੀ ਸੀ, ਨੱਥਾ ਚੌਧਰੀ ਪੈਂਚ ਕਰਕੇ ਇਹਨਾਂ ਦਾ ਆਉਂਦਾ ਹੈ, ਅਤੇ ਇਹਨਾਂ ਨੇ ਆਪਣੇ ਪੁੱਤਰ ਦੀ ਬਾਂਹ ਨੱਥੇ ਚੌ ਖੈਰੇ ਨੂੰ ਨੱਥਾ ਖੈਰਾ ਉਹਨਾਂ ਨੂੰ ਪਕੜਾ ਕੇ ਨਾਲ ਬਚਨ ਕੀਤਾ ਵੀ ਮੈਂ ਤਾਂ ਚੱਲਾਂ ਹੁਣ, ਮੇਰੇ ਜੋ ਵੀ ਅਗਾਂ ਇਹਦੀ ਸਾਂਭ ਸੰਭਾਲ ਤੇਰੇ ਹੱਥ ਹੈ। ਜਿਸ ਵਕਤ ਉਹ ਚਲੇ ਗਏ ਭਾਈ ਮਹਿਤਾਬ ਸਿੰਘ ਤਾਂ ਚਲੇ ਗਏ, ਭਗਤ ਨਿਰੰਜਨੀ ਆਇਆ, ਉਹਨੂੰ ਪਤਾ ਲੱਗਾ ਕਿਵੇਂ ਨੇ ਕਿਵੇਂ ਵੀ ਇਹਨਾਂ ਦਾ ਪੁੱਤਰ ਭਾਈ ਮਹਿਤਾਬ ਸਿੰਘ ਦਾ ਪੁੱਤਰ ਰਾਏ ਸਿੰਘ ਉੱਥੇ ਹੈ ਆਪਣਾ ਨੱਥੇ ਖੈਰੇ ਦੇ ਕੋਲ, ਉਹਨਾਂ ਨੇ ਕਿਹਾ ਵੀ ਇੱਕ ਕੰਮ ਕਰ, ਸਾਨੂੰ ਰਾਏ ਸਿੰਘ ਸਾਨੂੰ ਸੌਂਪ ਦੇ, ਰਾਏ ਸਿੰਘ ਸਾਨੂੰ ਸੌਂਪ ਦੇ ਵੀ ਸਾਡਾ ਮੱਸੇ ਰੰਗੜ ਦੀ ਮੌਤ ਦਾ ਬਦਲਾ ਲੈਣਾ। ਉਹਨਾਂ ਆਖਿਆ ਵੀ ਜੇ ਤੈਨੂੰ ਤੁਹਾਨੂੰ ਉਸ ਬੱਚਾ ਸੌਂਪ ਦਿੱਤਾ, ਇਹਨਾਂ ਤਾਂ ਬੱਚੇ ਨਾਲ ਬਹੁਤ ਇਸ ਢੰਗ ਦੇ ਨਾਲ ਬੱਚੇ ਦੇ ਉੱਪਰ ਵਧੀਕੀ ਕਰਨਗੇ, ਜਦੋਂ ਤਸ਼ੱਦਦ ਕਰਨਗੇ ਤਾਂ ਜਾਨੋਂ ਮਾਰ, ਹੋ ਸਕਦਾ ਜਾਨੋਂ ਵੀ ਮਾਰਨ। ਨੱਥੇ ਖੈਰੇ ਦੇ ਚਿੱਤ ਵਿੱਚ ਆਈ ਨਹੀਂ, ਮੈਨੂੰ ਮੇਰੇ ਭਰਾ ਨੇ, ਬੜੇ ਆਪਸ ਦੇ ਅੰਦਰ ਬੜਾ ਪਿਆਰ ਸੀ ਦੋਵਾਂ ਦਾ, ਮਾਣ ਕਰਕੇ ਬੱਚੇ ਨੂੰ ਕਹਿੰਦਾ ਨਹੀਂ ਮੈਂ ਇਹ ਤਾਂ ਤੁਹਾਨੂੰ ਬੱਚਾ ਨਹੀਂ ਸੌਂਪ ਸਕਦਾ ਇੱਦਾਂ। ਅਤੇ ਭਾਈ ਮਹਿਤਾਬ ਸਿੰਘ ਦੇ ਸਪੁੱਤਰ ਭਾਈ ਰਾਏ ਸਿੰਘ ਦੇ ਵਾਸਤੇ ਨੱਥਾ ਖੈਰਾ ਆਪ ਅਤੇ ਆਪਣੇ ਬੱਚੇ ਨੂੰ ਨਾਲ ਲੈ ਕੇ, ਆਪਣੇ ਭਤੀਜਿਆਂ ਨੂੰ ਨਾਲ ਲੈ ਕੇ ਜਿੰਨੇ ਵੀ ਜਣੇ ਸਨ ਉਹ ਬਾਹਰ ਗਏ, ਕਹਿੰਦੇ ਨਹੀਂ ਅਸੀਂ ਸੌਂਪ ਨਹੀਂ ਸਕਦੇ, ਹਾਂ ਲੜਨ ਵਾਸਤੇ ਅਸੀਂ ਤਿਆਰ ਹਾਂ। ਜਦੋਂ ਪਿੱਛੋਂ ਕੰਧ ਟਪਾਈ ਉਹਨਾਂ ਨੂੰ ਪਤਾ ਲੱਗ ਗਿਆ, ਹਰਭਗਤ ਨਿਰੰਜਨ ਜਿੰਨੇ ਵੀ ਚੜ੍ਹ ਕੇ ਆਏ ਸਨ ਉਹਨਾਂ ਨੂੰ ਸਾਰਿਆਂ ਨੂੰ ਪਤਾ ਲੱਗਾ, ਮਗਰ ਭੱਜੇ, ਬੜਾ ਘਮਸਾਨ ਦਾ ਉੱਥੇ ਜੰਗ ਵੀ ਹੋਇਆ। ਭਾਈ ਨੱਥੇ ਖਹਿਰੇ ਦੇ ਜਿਵੇਂ ਉਹ ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ ਭਾਈ ਜੀ ਲਿਖਦੇ ਨੇ, ਜਿਵੇਂ ਉਹਨਾਂ ਨੇ ਸੁਣਿਆ, ਕਹਿੰਦੇ ਮੇਰੇ ਪਿਤਾ ਜੀ ਉਹਨਾਂ ਦੇ ਲੱਤਾਂ ਦੇ ਨਾਲ, ਉਹਨਾਂ ਦੇ ਨੱਥਾ ਖਹਿਰਾ ਜੀਆਂ ਦੇ ਲੱਤਾਂ ਦੇ ਨਾਲ ਜਾ ਕੇ ਕੋਲ ਜੱਫੀ ਪਾਉਣ ਉਹਨਾਂ ਨੂੰ, ਕਿਉਂਕਿ ਜਿਸ ਵਕਤ ਜੰਗ ਹੋ ਰਿਹਾ ਸੀ ਅਤੇ ਨੱਥਾ ਖਹਿਰਾ ਆਪ ਲੜਦਾ ਉਸ ਵਕਤ ਸ਼ਹਾਦਤ ਦਾ, ਉੱਥੇ ਨੱਥੇ ਖਹਿਰੇ ਨੇ ਉਹਨਾਂ ਦੀ ਚੜ੍ਹਾਈ ਹੋ ਗਈ, ਮੌਤ ਉਹਨਾਂ ਦੀ ਉੱਥੇ ਹੋਈ, ਸ਼ਹਾਦਤ ਦਾ ਜਾਮ ਪੀਤਾ ਉਹਨਾਂ ਨੇ। ਅਤੇ ਭਾਈ ਰਾਏ ਸਿੰਘ ਦੇ ਉੱਪਰ ਐਸਾ ਵਾਰ ਕੀਤਾ ਜੋ 3-4 ਸਾਲ ਦਾ ਬੱਚਾ ਸੀ, ਇੱਕ ਤਾਂ ਕਹਿੰਦੇ ਸਿਰ ਦੇ ਅੰਦਰ ਬੜੇ ਡੂੰਘੇ ਜ਼ਖਮ ਸਨ ਜੀ, ਇੱਕ ਐਸਾ ਉਹਨਾਂ ਨੇ ਵਾਰ ਕੀਤਾ ਭਾਈ ਰਾਏ ਸਿੰਘ ਜੀ ਇਹਨਾਂ ਦੇ ਪਿਤਾ ਦੀ, ਇੱਥੋਂ ਧੌਣ ਦੇ ਕੋਲੋਂ ਹੰਸ ਤੱਕ ਉਹਨਾਂ ਦੀ ਟੁੱਟ ਗਈ, ਅਤੇ ਭਾਈ ਰਾਏ ਸਿੰਘ ਨੂੰ ਮਰਿਆ ਜਾਣ ਕਰਕੇ ਛੱਡ ਕਰਕੇ ਉੱਥੋਂ ਚਲੇ ਗਏ। ਇੰਨੇ ਨੂੰ ਜਦੋਂ ਦੇਵਨਾਥ ਜਦੋਂ ਜਿਸ ਦਾ ਸਾਹਿਬ ਡਾਢਾ ਹੋਏ ਅਤੇ ਇਸਨੂੰ ਮਾਰ ਨਾ ਸਕਿਆ ਕੋਈ ਬੱਚੇ ਦੇ ਉੱਪਰ, ਜਦੋਂ ਵੇਖਿਆ ਇਹਨਾਂ ਨੇ ਅੱਗੇ ਲਿਖਿਆ ਕਹਿੰਦੇ ਇੰਨੇ ਨੂੰ ਹੋਇਆ ਕਿ ਬਈ ਕੋਈ ਲੱਕੜਾਂ ਇਕੱਠੀਆਂ ਕਰਨ ਵਾਸਤੇ ਇਹਨਾਂ ਨੇ ਤਾਂ ਲਿਖਿਆ ਕੋਈ ਸਾਗ ਵੇਚ ਕੇ ਕੋਈ ਇਸਤਰੀ ਆ ਰਹੀ ਸੀ ਬਾਜ਼ਾਰ ਦੇ ਵਿੱਚੋਂ, ਉੱਧਰੋਂ ਕੋਈ ਆ ਰਿਹਾ ਸਨ, ਉਹਨਾਂ ਨੇ ਵੇਖਿਆ ਵੀ ਬੱਚੇ ਦੇ ਸਾਹ ਚੱਲ ਰਹੇ ਨੇ, ਭਾਈ ਬੱਚੇ ਦੇ ਸਾਹ ਚੱਲ ਰਹੇ ਨੇ, ਅਤੇ
ਉਹਨਾਂ ਨੇ ਬੱਚੇ ਨੂੰ ਆਪਣੀ ਟੋਕਰੀ ਵਿੱਚ ਅਤੇ ਨਾਲ ਦੇ ਤਾਂ ਸ਼ਹਾਦਤਾਂ ਹੋ ਚੁੱਕੀਆਂ ਸਨ, ਮੌਤ ਹੋ ਚੁੱਕੀ ਸੀ ਬਾਕੀਆਂ ਦੀ, ਤਾਂ ਇਹ ਬੱਚੇ ਦੀ ਇਕੱਲੇ ਸਾਹ ਚੱਲ ਰਹੇ ਸਨ, ਉਹਨਾਂ ਨੇ ਆਪਣੀ ਟੋਕਰੀ ਵਿੱਚ ਬੱਚੇ ਨੂੰ ਰੱਖਿਆ ਅਤੇ ਬੱਚੇ ਬਾਰੇ ਪਤਾ ਲੱਗਾ। ਭਾਈ ਜੀ ਲਿਖਦੇ ਨੇ ਇਹਨਾਂ ਦੇ ਤਾਇਆ ਜੀ ਭਾਈ ਮਹਿਤਾਬ ਸਿੰਘ ਦੇ ਭਰਾਤਾ ਉਹ ਰੁਡਿਆਲੇ ਨਗਰ ਦੇ ਅੰਦਰ ਰਹਿੰਦੇ ਸਨ ਅਤੇ ਕਹਿੰਦੇ ਭਾਈ ਰਾਏ ਸਿੰਘ ਨੂੰ ਉਸ ਥਾਂ 'ਤੇ ਲੈ ਕਰਕੇ ਉੱਥੇ ਚਲੇ ਗਏ। ਉੱਥੇ ਇੱਕ ਮੋਚੀ ਤੋਂ ਜਿੰਨੇ ਵੀ ਡੂੰਘੇ ਫੱਟ ਹੋਏ ਸਨ ਉੱਥੋਂ ਸਾਰੇ ਸਲਾਏ ਅਤੇ ਕਹਿੰਦੇ ਇਸ ਵਿੱਤ ਹਮ ਪਿੱਤ ਬਚੇ ਪ੍ਰਾਣ, ਇਸ ਵਿਧ ਹਮ ਪਿੱਤ ਬਚੇ ਪ੍ਰਾਣ, ਕਹਿੰਦੇ ਇਸ ਢੰਗ ਨਾਲ ਮੇਰੇ ਪਿਤਾ ਜੀ ਦੇ ਪ੍ਰਾਣ ਬਚੇ ਸਨ। ਸੱਚਮੁੱਚ ਜਿਸ ਨੂੰ ਮਾਲਕ ਰੱਖਣ 'ਤੇ ਆ ਜਾਵੇ ਤਾਂ ਉਹਦੇ ਦਾ ਕੋਈ ਜੀ ਵਾਲ ਵਿੰਗਾ ਨਹੀਂ, ਵਾਲ ਵਿੰਗਾ ਨਹੀਂ ਹੋ ਸਕਦਾ। ਅਤੇ ਫਿਰ ਇਹਨਾਂ ਤੋਂ ਭਾਈ ਰਾਏ ਸਿੰਘ ਜੀਆਂ ਦੀ ਸ਼ਾਦੀ ਹੋਈ ਸਰਦਾਰ ਸ਼ਾਮ ਸਿੰਘ ਨਾਰਲੀ ਵਾਲੇ ਉਹਨਾਂ ਦੀ ਧੀ ਦੇ ਨਾਲ, ਉਹਨਾਂ ਦੇ ਅੱਗੇ ਤਿੰਨ ਪੁੱਤਰ ਹੋਏ, ਵਾਹਿਗੁਰੂ ਚਾਰ ਪੁੱਤਰ ਹੋਏ ਸਰਦਾਰ ਰਾਏ ਸਿੰਘ ਜੀਆਂ ਦੇ, ਤੀਸਰੀ ਥਾਂ 'ਤੇ ਸਰਦਾਰ ਰਤਨ ਸਿੰਘ ਜੀ ਪੰਗੂ ਨੇ। ਕਿ ਜਦੋਂ ਵੀ ਕਿਸੇ ਵਿਦਵਾਨ ਨੇ, ਕਿਤੇ ਇਤਿਹਾਸਕਾਰ ਨੇ, ਕਿਸੇ ਪ੍ਰਚਾਰਕ ਨੇ, ਕਿਸੇ ਕਥਾਵਾਚਕ ਨੇ ਜਦੋਂ ਵੀ ਸੰਗਤ 'ਚ ਗੱਲ ਕਰਨੀ ਹੈ ਅਤੇ ਇਹਨਾਂ ਇਤਿਹਾਸਕ ਤੱਥਾਂ ਨੂੰ ਆਧਾਰ ਬਣਾ ਕੇ ਗੱਲ ਕਰਨੀ ਹੈ, ਇਤਿਹਾਸਕ ਖੋਜਾਂ ਨੂੰ ਆਧਾਰ ਬਣਾ ਕੇ ਗੱਲ ਕਰਨੀ, ਸੱਚਮੁੱਚ ਤੁਸੀਂ ਬੜੇ ਸੋਹਣੇ ਢੰਗ ਦੇ ਨਾਲ ਸਰਦਾਰ ਰਤਨ ਸਿੰਘ ਭੰਗੂ ਦੀ ਜੀਵਨ ਬਾਰੇ ਚਾਨਣਾ ਪਾਇਆ। ਇੱਕ ਗੱਲ ਮੈਂ ਹੋਰ ਪੁੱਛਾਂਗਾ ਤੁਹਾਨੂੰ ਜਾਂਦਿਆਂ ਦੇ, ਆਪਣੇ ਕੋਲ ਸਮਾਂ ਵੀ ਬੜਾ ਸੀਮਤ ਹੈ। ਜਦੋਂ ਭਾਈ ਰਤਨ ਸਿੰਘ ਭੰਗੂ ਜੀ ਦੇ ਜ਼ਹਿਨ 'ਚ ਖਿਆਲ ਆਇਆ ਕਿ ਅਸੀਂ ਆਪਣਾ ਇਤਿਹਾਸ ਲਿਖੀਏ, ਉਹਨਾਂ ਨੇ ਪ੍ਰਾਚੀਨ ਪੰਥ ਪ੍ਰਕਾਸ਼ ਲਿਖਿਆ, ਕਿਹਨਾਂ ਨੂੰ ਆਧਾਰ ਬਣਾ ਕੇ ਲਿਖਿਆ ਗਿਆ ਸਾਰਾ ਪ੍ਰਾਚੀਨ ਪੰਥ ਪ੍ਰਕਾਸ਼? ਕਿਉਂਕਿ ਕਿਤੇ ਨਾ ਕਿਤੇ ਮੂਲ ਹੁੰਦਾ, ਪਹਿਲੇ ਪਲੈਨਿੰਗ ਕੀਤੀ ਜਾਂਦੀ ਹੈ ਵੀ ਮੈਂ ਕੇਵਲ ਸਿੱਖ ਸਾਖੀ ਕਲਚਰ ਨੂੰ ਲੈਣਾ ਜਾਂ ਸਿੱਖ ਸਿਧਾਂਤਾਂ ਨੂੰ ਲੈਣਾ ਜਾਂ ਗੁਰੂ ਕਾਲ ਦੇ ਵਿੱਚ ਹੋਏ ਯੁੱਧਾਂ ਨੂੰ ਲੈਣਾ। ਇਹਨਾਂ ਦਾ ਆਧਾਰ ਇਹਨਾਂ ਨੇ ਜਦੋਂ ਪੁੱਛਿਆ ਉਹਦੇ ਆਰੰਭਤਾ ਦੇ ਅੰਦਰ, ਜਿੱਥੋਂ ਆਪਾਂ ਆਰੰਭਤਾ ਪੜ੍ਹਦੇ ਹਾਂ ਪਹਿਲੇ ਚੈਪਟਰ ਤੋਂ ਇਹਨਾਂ ਦੀ ਗੱਲ ਜਿੱਥੇ ਆਉਂਦੀ ਹੈ, ਸਤਿਗੁਰੂ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਇਹਨਾਂ ਨੇ ਆਰੰਭਤਾ ਕੀਤੀ। ਜਦੋਂ ਉਹਨਾਂ ਨੇ ਆਖਿਆ ਵੀ ਖਾਲਸੇ ਨੂੰ ਰਾਜ ਕਿਹਨੇ ਦਿੱਤਾ, ਅਤੇ ਜਿਸ ਵਕਤ ਇਹ ਉਹਨਾਂ ਨੇ ਪੁੱਛਿਆ ਸੀ ਅਖਤਰ ਲੋਨੀ ਨੇ ਦਿੱਲੀ ਦੇ ਬਾਦਸ਼ਾਹ ਤੋਂ, ਦਿੱਲੀ ਦੇ ਬਾਦਸ਼ਾਹ ਤੋਂ ਪੁੱਛਿਆ ਵੀ ਇਹ ਲੋਕ ਕੌਣ ਨੇ, ਇਹ ਲੋਕ ਖਾਲਸਾ ਕੌਣ ਨੇ, ਇਹਨਾਂ ਨੂੰ ਰਾਜ ਕਿਹਨੇ ਦਿੱਤਾ? ਉਹਨੇ ਆਖਿਆ ਜੀ ਇਹਨਾਂ ਨੂੰ ਰਾਜ ਕਿਸੇ ਨੇ ਦਿੱਤਾ, ਇਹਨਾਂ ਤਾਂ ਆਪਸ ਦੇ ਅੰਦਰ ਇੱਦਾਂ ਹੀ ਖੋਇਆ, ਇਹਨਾਂ ਨੂੰ ਕਿਸੇ ਨੇ ਰਾਜ ਦਿੱਤਾ? ਉਹਨਾਂ ਅੱਗੋਂ ਇਹ ਕੁਐਸਚਨ ਸੀ। ਜਦੋਂ ਇਹ ਗੱਲ ਭਾਈ ਰਤਨ ਸਿੰਘ ਭੰਗੂ ਉਹਨਾਂ ਤੋਂ ਬਾਰੇ ਪੁੱਛੀ, ਉਹਨਾਂ ਆਖਿਆ ਸਾਨੂੰ ਰਾਜ ਮਹਾਰਾਜ ਨੇ ਗੁਰੂ ਨਾਨਕ ਦੇਵ ਮਹਾਰਾਜ ਨੇ ਸਾਹਿਬ ਦਿੱਤਾ। ਬਿਲਕੁਲ, ਜੇ ਆਪਾਂ ਬਾਣੀ ਦੇ ਵਿੱਚੋਂ ਪੜ੍ਹੀਏ ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ ਨੀਂਹ ਦਾ, ਵੀ ਉਹ ਰਾਜ ਮਹਾਰਾਜ ਗੁਰੂ ਨਾਨਕ ਦੇਵ ਮਹਾਰਾਜ ਤਾਂ ਚਲਾ ਕੇ ਗਏ ਜਿਹਦੀਆਂ ਨੀਹਾਂ ਸੱਚ ਦੇ ਉੱਪਰ ਆਧਾਰਿਤ, ਸੱਚ ਦੇ ਉੱਪਰ ਜਿਹਦੀਆਂ ਨੀਹਾਂ ਆਧਾਰਿਤ ਨੇ, ਇਹ ਲੋਕ ਕਹਿ ਰਹੇ ਨੇ ਵੀ ਸਾਨੂੰ ਕਿਸੇ ਨੇ ਰਾਜ ਨਹੀਂ ਦਿੱਤਾ। ਫਿਰ ਭਾਈ ਰਤਨ ਸਿੰਘ ਭੰਗੂ ਜੀਆਂ ਨੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਤੋਂ ਆਰੰਭਤਾ ਉਹਨਾਂ ਨੇ ਕੀਤੀ, ਅਤੇ ਇੱਕ ਦੌਰੇ ਦੇ ਅੰਦਰ ਬਾਕੀ ਗੁਰੂ ਸਾਹਿਬਾਨ ਜੀਆਂ ਦੀ ਗੱਲ ਕੀਤੀ, ਅਤੇ ਫਿਰ ਆਏ ਦਸਵੇਂ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ 'ਤੇ, ਉਹ ਜੀਵਨ 'ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਥੋੜ੍ਹੇ ਜਿਹੇ ਕਹਿ ਸਕਦੇ ਹਾਂ ਕਿ 10 ਗੁਰੂ ਸਾਹਿਬਾਨਾਂ ਦਾ ਪ੍ਰੋਪਰ ਜੀਵਨ ਜਨਮ ਤੋਂ ਲੈ ਕੇ ਜੋਤੀ ਜੋਤ ਤੱਕ ਸਾਰਾ ਬਿਆਨ ਕੀਤਾ ਗਿਆ। ਸਾਰੇ 10 ਗੁਰੂ ਸਾਹਿਬਾਨ ਜੀਆਂ ਦੇ, ਹਾਂ ਪਹਿਲੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦੇ ਜੀਵਨ ਦੇ ਬਾਰੇ ਵਿਸਥਾਰ ਦੇ ਨਾਲ, ਅਤੇ ਦਸਵੇਂ ਪਾਤਸ਼ਾਹ ਜੀਆਂ ਦੇ ਜੀਵਨ ਦੇ ਬਾਰੇ ਥੋੜ੍ਹਾ ਵਿਸਥਾਰ ਦੇ ਨਾਲ, ਵਿੱਚੋਂ ਵਿੱਚੋਂ ਬਾਕੀ ਗੁਰੂ ਸਾਹਿਬਾਨ ਜੀਆਂ ਦੀ ਵੀ ਇਹਨਾਂ ਨੇ ਗੱਲ ਕੀਤੀ ਪਰ ਬਹੁਤੇ ਵਿਸਥਾਰ ਨਾਲ ਨਹੀਂ। ਜਿਵੇਂ ਇਹਨੂੰ ਆਪਾਂ ਕਹਿੰਦੇ ਨੇ ਜਿਵੇਂ ਕੁੰਡਲੀਆ ਛੰਦ, ਜਿਵੇਂ ਕਿਸੇ ਕੜਾਹੀ ਨੂੰ ਚੱਕਣ ਵਾਸਤੇ ਜਿਵੇਂ ਦੋ ਕੁੰਡਲ ਹੁੰਦੇ ਨੇ, ਬਿਲਕੁਲ ਦੋ ਕੁੰਡਲ ਹੁੰਦੇ ਨੇ, ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਵੀ ਗੱਲ ਕੀਤੀ ਤਾਂ ਦਸਵੇਂ ਪਾਤਸ਼ਾਹ ਜੀ ਦੀ ਗੱਲ ਕੀਤੀ, ਅਤੇ ਇਸ ਪ੍ਰਕਾਰ ਉਹਨਾਂ ਨੇ ਭਾਈ ਰਤਨ ਸਿੰਘ ਭੰਗੂ ਜੀਆਂ ਨੇ ਆਰੰਭਤਾ ਕੀਤੀ। ਫਿਰ ਅਗਾਂਹ ਬਾਬਾ ਬੰਦਾ ਸਿੰਘ ਬਹਾਦਰ ਜੀਆਂ ਦੀ, ਉਹਨਾਂ ਦੀ ਸ਼ਹਾਦਤ ਖਾਲਸੇ ਰਾਜ ਦੀ ਕਿਸ ਪ੍ਰਕਾਰ ਜਿਵੇਂ ਚੜ੍ਹਤ ਹੋਈ, ਅਤੇ ਉਹਨਾਂ ਨੇ ਕੀ ਕਹਿ ਸਕਦਾ ਕਿ ਸਰਦਾਰ ਰਤਨ ਸਿੰਘ ਭੰਗੂ ਨੇ ਉਹ ਬਿਆਨ ਕੀਤਾ ਜੋ ਆਪਣੇ ਬਜ਼ੁਰਗਾਂ ਤੋਂ, ਜੋ ਆਪਣੇ ਪਰੰਪਰਾ ਤੋਂ ਸਿੱਖਿਆ ਸੀਗਾ ਤੇ ਸੁਣਿਆ ਸੀਗਾ, ਯਾਨੀ ਕਿਤੇ ਨਾ ਕਿਤੇ ਸਿੱਖ ਸਿਧਾਂਤਾਂ ਦੀ ਪੋੜਤਾ ਕਰਦੇ ਹੋਏ ਇੰਨਾ ਵੱਡਾ ਕਾਰੀ ਗ੍ਰੰਥ ਲਿਖ ਦਿੱਤਾ। ਕਿਉਂਕਿ ਅਜੇ ਜਦੋਂ ਮੰਨ ਲਓ ਭਾਈ ਰਤਨ ਸਿੰਘ ਭੰਗੂ ਜੀਆਂ ਦੇ ਬਾਬਤ ਉਸ ਵਕਤ ਬਜ਼ੁਰਗ ਜਿਉਂਦੇ ਸਨ, ਉਹਨਾਂ ਨੇ ਇਕੱਲੇ ਆਪਣੇ, ਇੱਕ ਤਾਂ ਉਹਨਾਂ ਨੇ ਗੱਲ ਲਿਖੀ ਰਤਨ ਸਿੰਘ ਜਿਮ ਸੁਣੀ ਪਿਤਾ ਆਪਣੇ ਪਾਸ, ਲਿਖੀ ਖਾਤਰ ਖਾਲਸੇ ਪੜ੍ਹ ਸੁਣ ਕਰਿਆ ਅਰਦਾਸ। ਕੀ ਬਾਤ ਹੈ, ਉਹਨਾਂ ਦਾ ਆਉਂਦਾ ਭਾਈ ਰਤਨ ਸਿੰਘ ਭੰਗੂ ਜੀਆਂ ਦਾ, ਰਤਨ ਸਿੰਘ ਜਿਮ ਸੁਣੀ ਪਿਤਾ ਆਪਣੇ ਪਾਸ, ਆਪਣੇ ਪਿਤਾ ਜੀਆਂ ਤੋਂ ਇੱਕ ਤਾਂ ਉਹਨਾਂ ਨੇ ਬਚਨ ਸੁਣਿਆ, ਲਿਖੀ ਖਾਤਰ ਖਾਲਸਾ ਪੜ੍ਹ ਸੁਣ ਕਰਿਆ ਅਰਦਾਸ, ਵੀ ਖਾਲਸੇ ਦੇ ਖਾਤਰ ਆਉਣ ਵਾਲੇ ਸਮੇਂ ਵਾਸਤੇ ਆਪਣਾ ਜਿਹੜਾ ਇਤਿਹਾਸ ਨੂੰ ਕਲਮਬੰਦ ਕਰ ਦਿੱਤਾ, ਦਰਜ ਕਰ ਦਿੱਤਾ, ਸੇਫ ਕਰ ਦਿੱਤਾ। ਇੱਕ ਇਹ ਸੀ ਪਿਤਾ ਜੀ, ਅਤੇ ਦੂਸਰੇ ਸਨ ਉਸ ਵਕਤ ਬਜ਼ੁਰਗ ਵੀ ਬੈਠੇ ਹੋਣਗੇ ਜਿਨ੍ਹਾਂ ਦੇ ਕੋਲ ਜਾਂਦੇ ਹੋਣਗੇ, ਅਤੇ ਜਿਨ੍ਹਾਂ ਦੇ ਕੋਲੋਂ ਬੈਠ ਕਰਕੇ ਉਸ ਵਕਤ ਜਿਨ੍ਹਾਂ ਨੇ ਜੰਗਾਂ ਯੁੱਧਾਂ ਵਿੱਚ ਹਿੱਸਾ ਵੀ ਲਿਆ ਹੋਵੇਗਾ, ਅਤੇ ਉਹਨਾਂ ਦੇ ਕੋਲ ਬੈਠ ਕਰਕੇ ਭਾਈ ਰਤਨ ਸਿੰਘ ਭੰਗੂ ਜੀ ਸਾਰਾ ਆਪਣਾ ਅੰਕਿਤ ਕਰਦੇ ਨੇ। ਅਤੇ ਮੈਨੂੰ ਇੱਕ ਬੜੀ ਪਿਆਰੀ ਗੱਲ ਚੇਤੇ ਆਈ ਆ ਸਰਦਾਰ ਕਰਮ ਸਿੰਘ ਜੀ ਹਿਸਟੋਰੀਅਨ ਦੀ, ਅਤੇ ਉਹਨਾਂ ਨੇ ਬੜੇ ਇੱਕ, ਕਿਉਂਕਿ ਉਹ ਵੀ ਇੱਕ ਮਿਹਨਤੀ
ਭਾਈ ਆਪਣਾ ਸਰਦਾਰ ਕਰਮ ਸਿੰਘ ਦੀ ਸਟੋਰੀ ਹੈ ਨਾ, ਬੜੇ ਮਿਹਨਤੀ ਇੱਕ ਇਤਿਹਾਸਕਾਰ ਤੁਰ ਫਿਰ ਕੇ ਨੰਗੇ ਪੈਰੀ ਜਿੱਧਰ ਵੀ ਆਏ, ਕੋਈ ਭਾਵੇਂ ਇੱਕ ਮੌਕੇ ਜੇਬ ਵਿੱਚ ਧੇਲਾ ਸੀ ਜਾਂ ਨਹੀਂ, ਲੰਮਾ ਪੈਂਡਾ ਤਾਂ ਕਰਕੇ ਇੱਕ ਇਤਿਹਾਸ ਲਿਖਿਆ, ਅਤੇ ਜਿਹੜਾ ਕਿ ਅੱਜ ਕੱਲ੍ਹ ਹਰ ਕਾਲਜ ਵਿੱਚ ਹਰ ਯੂਨੀਵਰਸਿਟੀ ਦੇ ਵਿੱਚ ਪੜ੍ਹਾਇਆ ਵੀ ਜਾਂਦਾ ਮੇਰਾ ਖਿਆਲ। ਅਤੇ ਉਹਨਾਂ ਨੇ ਇੱਕ ਬੜੀ ਪਿਆਰੀ, ਉਹਨਾਂ ਨੇ ਜਿਹੜੀ ਗੱਲ ਲਿਖੀ ਮੈਨੂੰ ਬੜੀ ਅੱਛੀ ਲੱਗੀ, ਉਹਨਾਂ ਨੇ ਕਿਹਾ ਵੀ ਜੇ ਸਾਡੇ ਕੋਲ ਸਰਦਾਰ ਰਤਨ ਸਿੰਘ ਭੰਗੂ ਸਾਹਿਬ ਨਾ ਹੁੰਦੇ ਤਾਂ ਸਾਡੇ ਕੋਲ 125 ਸਾਲ ਦਾ ਇਤਿਹਾਸ ਨਹੀਂ ਸੀ ਹੋਣਾ। ਕਿਆ ਬਾਤ! ਅਤੇ ਉਹਨਾਂ ਨੇ ਇੱਕ ਅਗਲੀ ਸਾਨੂੰ ਸਾਡੇ ਵਾਸਤੇ ਜਿਹੜੇ ਜਦੋਂ ਆਪਣਾ ਸੰਗਤ ਵਿੱਚ ਵਿਚਰਨ ਵਾਲੇ ਪ੍ਰਚਾਰਕ ਸੱਜਣ ਜਾਂ ਜਿਹੜੇ ਜਿਹੜੇ ਵੀ ਆਪਣੇ ਪੜ੍ਹੇ ਲਿਖੇ ਸਾਰਿਆਂ ਵਾਸਤੇ ਉਹਨਾਂ ਨੇ ਗੱਲ ਕਹੀ, ਕਹਿੰਦਾ ਮੈਂ ਤਾਂ ਸਮਝਣਾ ਜਿੰਨੇ ਪੰਥ ਪ੍ਰਕਾਸ਼ ਨਹੀਂ ਪੜ੍ਹਿਆ ਸਿੱਖ ਹੀ ਨਹੀਂ ਵਿੱਚ ਜੀ। ਉਹਨਾਂ ਨੇ ਇੱਦਾਂ ਕਰਕੇ ਉਹਨਾਂ ਨੇ ਹਰ ਇੱਕ ਨੂੰ ਬੜੇ ਮਾਣ ਦੇ ਨਾਲ ਉਹਨਾਂ ਨੇ ਪ੍ਰੇਰਿਆ, ਉਹਨਾਂ ਨੇ ਪ੍ਰੇਰਨਾ ਦੇ ਨਾਲ ਵੀ ਜਿੰਨੇ ਵੀ ਸਿੱਖ ਨੇ ਉਹ ਆਪਣਾ ਪੰਥ ਪ੍ਰਕਾਸ਼ ਇੱਕ ਵਾਰੀ ਜ਼ਰੂਰ ਆਪਣੇ ਦਰਸ਼ਨ ਜ਼ਰੂਰ ਕਰਨ, ਪੜ੍ਹਨ ਇੱਕ ਵਾਰੀ ਜ਼ਰੂਰ। ਇਹ ਉਹਨਾਂ ਨੇ ਗੱਲ ਲਿਖੀ ਸਰਦਾਰ ਕਰਮ ਸਿੰਘ ਹਿਸਟੋਰੀਅਨ ਸਾਹਿਬ। ਸਾਚੀ ਭਾਈ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਬੜੇ ਸੋਹਣੇ ਢੰਗ ਦੇ ਨਾਲ ਪ੍ਰਾਚੀਨ ਪੰਥ ਪ੍ਰਕਾਸ਼ ਜਿਹੜੇ ਰਚੇਤਾ ਨੇ ਸਰਦਾਰ ਰਤਨ ਸਿੰਘ ਭੰਗੂ ਦੇ ਮੁੱਢਲੇ ਜੀਵਨ ਬਾਰੇ, ਪਿਛੋਕੜ ਬਾਰੇ, ਜਾਂ ਉਹਨਾਂ ਦੇ ਪਰਿਵਾਰ ਦਾ ਜਾਂ ਉਹਨਾਂ ਦਾ ਕਿੰਨਾ ਕੁ ਰਿਸ਼ਤਾ ਸੀ ਗੁਰੂ ਘਰ ਦੇ ਨਾਲ, ਗੁਰ ਸਿਧਾਂਤਾਂ ਨਾਲ, ਬੜੇ ਸੋਹਣੇ ਢੰਗ ਨਾਲ ਤੁਸੀਂ ਅੱਜ ਸਾਡੇ ਸੰਗਤ ਦਾ ਰੂਬਰੂ ਕੀਤਾ। ਦੋਸਤੋ, ਪ੍ਰੋਗਰਾਮ ਇਤਿਹਾਸਕ ਪੰਨਿਆਂ ਦੇ ਰੂਬਰੂ ਅੱਜ ਫਿਲਹਾਲ ਇੱਥੇ ਹੀ ਸਮਾਪਤ ਹੁੰਦਾ ਹੈ। ਅਗਲੇ ਐਪੀਸੋਡ 'ਚ ਆਪਾਂ ਗੱਲ ਕਰਾਂਗੇ ਸਰਦਾਰ ਰਤਨ ਸਿੰਘ ਭੰਗੂ ਦੁਆਰਾ ਲਿਖਿਆ ਹੋਇਆ ਪ੍ਰਾਚੀਨ ਪੰਥ ਪ੍ਰਕਾਸ਼। ਆਖਰ ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ ਕੀ ਕੁਝ ਦਿੱਤਾ ਗਿਆ ਸਾਡੇ ਅਤੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਜਮੇਰ ਸਿੰਘ ਜੀ, ਇਹ ਸੰਖੇਪ ਦੇ ਵਿੱਚ ਜਾ ਕੇ ਸਾਨੂੰ ਦੱਸਣਗੇ ਕਿ ਪ੍ਰਾਚੀਨ ਪੰਥ ਪ੍ਰਕਾਸ਼ ਲਿਖਣ ਦੀ ਲੋੜ ਕਿਉਂ ਪਈ ਅਤੇ ਮੌਜੂਦਾ ਸਮੇਂ ਪ੍ਰਾਚੀਨ ਪੰਥ ਪ੍ਰਕਾਸ਼ ਦਾ ਕੀ ਰੋਲ ਹੈ। ਫਿਲਹਾਲ ਅੱਜ ਇੰਨਾ ਹੀ, ਇੱਕ ਹੱਥ ਜੋੜ ਕੇ ਬੇਨਤੀ ਹੈ ਸਮੂਹ ਸੰਗਤਾਂ ਦੇ ਚਰਨਾਂ ਦੇ ਵਿੱਚ, ਤੁਹਾਨੂੰ ਜੇਕਰ ਇਸ ਪ੍ਰੋਗਰਾਮ ਦੇ ਸੰਬੰਧੀ ਕੋਈ ਸਵਾਲ ਜਾਂ ਕਿਤੇ ਕੋਈ ਸੁਝਾਅ ਦੇਣਾ ਹੋਵੇ ਤਾਂ ਸਕਰੀਨ 'ਤੇ ਆ ਰਹੇ ਫੋਨ ਨੰਬਰ ਅਤੇ ਈਮੇਲ ਰਾਹੀਂ ਤੁਸੀਂ ਸਾਨੂੰ ਸਿੱਧਾ ਸੰਪਰਕ ਕਰ ਸਕਦੇ ਹੋ। ਅਸੀਂ ਆਸ ਕਰਾਂਗੇ ਕਿ ਤੁਹਾਡੀਆਂ ਉਮੀਦਾਂ ਦੇ ਖਰੇ ਉਤਰ ਸਕੀਏ। ਅਕਾਲ ਚੈਨਲ ਦੀ ਇੱਕ ਨਿਮਾਣ ਜੀ ਕੋਸ਼ਿਸ਼ ਹੈ ਕਿ ਜਿਹੜੇ ਇਤਿਹਾਸਕ ਤੱਥ, ਜਿਹੜੇ ਇਤਿਹਾਸਕ ਸਰੋਤ ਸਾਡੇ ਜ਼ਹਿਨ 'ਚ ਅਲੋਪ ਹੋ ਚੁੱਕੇ ਨੇ, ਸਾਡੇ ਅੱਖਾਂ ਤੋਂ ਉਪਰੋਲੇ ਹੋ ਚੁੱਕੇ ਨੇ, ਪਰੰਤੂ ਕਿਤੇ ਨਾ ਕਿਤੇ ਪੰਥ ਦੀਆਂ ਇਹੋ ਜਿਹੀਆਂ ਮਾਨ ਸ਼ਖਸੀਅਤਾਂ ਨੇ ਜਿਹੜੇ ਇਹਨਾਂ ਇਤਿਹਾਸਕ ਸਰੋਤਾਂ ਨੂੰ ਪੜ੍ਹ ਕੇ ਵਿਚਾਰ ਕੇ ਸੰਗਤਾਂ ਤੱਕ ਗੱਲ ਪਹੁੰਚਾਉਂਦੇ ਨੇ, ਅਤੇ ਅਕਾਲ ਚੈਨਲ ਨੇ ਬੀੜਾ ਚੁੱਕਿਆ ਅਸੀਂ ਕਿਤੇ ਨਾ ਕਿਤੇ ਇਤਿਹਾਸਕ ਸਰੋਤਾਂ ਨੂੰ ਆਪਣੀ ਆਉਣ ਵਾਲੀ ਪਨੀਰੀ ਤੱਕ ਲੈ ਕੇ ਜਾਈਏ ਤਾਂ ਜੋ ਸਾਡੇ ਵਿਰਸੇ ਅਤੇ ਸਾਡੇ ਅਮੀਰ ਵਿਰਾਸਤ ਅਤੇ ਸਾਡੀ ਆਉਣ ਵਾਲੀ ਪਨੀਰੀ ਪੂਰੀ ਸਲਤਨਤ, ਪੂਰੀ ਦੁਨੀਆ, ਪੂਰੀ ਖਲਕਤ ਮਾਣ ਕਰ ਸਕੇ। ਸੋ ਅਗਲੇ ਐਪੀਸੋਡ 'ਚ ਆਪਾਂ ਗੱਲ ਕਰਾਂਗੇ ਪ੍ਰਾਚੀਨ ਪੰਥ ਪ੍ਰਕਾਸ਼ ਬਾਰੇ, ਬੋਲੀ ਕੀ ਹੈ, ਲਿਪੀ ਕੀ ਹੈ, ਜਾਂ ਭਾਸ਼ਾ ਕੀ ਹੈ, ਕਿੰਨੇ ਕੁ ਇਸਦੇ ਅੰਗ ਨੇ, ਪੰਨੇ ਨੇ, ਜਾਂ ਕਿਹੜੀ ਸਮੇਂ ਵਿੱਚ ਲਿਖਿਆ ਗਿਆ, ਜਾਂ ਇਸ ਗ੍ਰੰਥ ਦੇ ਵਿੱਚ ਕੀ ਕੁਝ ਪੇਸ਼ ਕੀਤਾ ਗਿਆ ਇਤਿਹਾਸਕ ਪੱਖੋਂ ਜਾਂ ਸਿਧਾਂਤਾ ਪੱਖੋਂ। ਅਗਲੇ ਐਪੀਸੋਡ 'ਚ ਫਿਰ ਤੁਹਾਡੇ ਨਾਲ ਮੁਲਾਕਾਤ ਹੋਵੇਗੀ। ਅੱਜ ਫਿਲਹਾਲ ਇੰਨਾ ਹੀ, ਹੁਣ ਸਾਨੂੰ ਦਿਵਾ ਗਿਆ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਭਾਈ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।